आप जी का निघा ते हार्दिक स्वागत। सारे दर्शकों को पता है कि इस प्रोग्राम ਦੇ ਵਿੱਚ ਤੁਹਾਡੇ ਵਾਸਤੇ ਅਸੀਂ ਦੁਨੀਆ ਦੀ ਜਿਹੜੀ ਤਾਜ਼ਾ ਤਰੀਨ ਜਾਣਕਾਰੀ ਖਬਰਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ ਕਿ ਕਿੱਥੇ ਕੀ ਹੋ ਰਿਹਾ ਹੈ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੁਣੇ ਭਾਰਤ ਦੇ ਵਿੱਚ ਜਿਹੜੀ G20 ਸਮਿਟ ਹੋ ਕੇ ਹਟਿਆ ਹੈ ਉਹਦੇ ਵਿੱਚ ਬਹੁਤ ਸਾਰੇ ਮੁਲਕਾਂ ਦੇ ਜਿਹੜੇ ਡੈਲੀਗੇਟ ਉੱਥੇ ਗਏ ਸਨ, ਕਿਹੜੇ ਫੈਸਲੇ ਹੋਏ ਉਹਦੇ ਬਾਰੇ ਗੱਲ ਕਰਾਂਗੇ ਤੇ ਨਾਲ ਦੀ ਨਾਲ ਜੋ ਹੁਣ ਇਸ ਵੇਲੇ ਡਸਲਡੋਰਫ ਦੇ ਵਿੱਚ ਜਿਹੜੀਆਂ ਇਨਵਿਕਟਸ ਜਿਹੜੀਆਂ ਗੇਮਾਂ ਹੋ ਰਹੀਆਂ ਨੇ ਉਹਦੇ ਬਾਰੇ ਵੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਇਹਦੇ ਬਾਰੇ ਤੁਹਾਨੂੰ ਖਾਸ ਜਾਣਕਾਰੀ ਦੱਸਦੀ ਹੈ ਕਿ ਇਹ ਜਿਹੜੀਆਂ ਉਹ ਗੇਮਾਂ ਨੇ ਜਿਹਦੇ ਵਿੱਚ ਜਿਹੜੇ ਲੈਸ ਏਬਲ ਜਿਹੜੇ ਹਨ ਜਾਂ ਫਿਜ਼ੀਕਲੀ ਇਨੇਬਲ ਜਿਹੜੇ ਐਥਲੀਟ ਹਨ ਉਹ ਇਹਦੇ ਵਿੱਚ ਹਿੱਸਾ ਲੈਂਦੇ ਨੇ। ਖਾਸ ਤੌਰ ਤੇ ਜਿਹੜੇ ਲੋਕਾਂ ਨੇ ਆਰਮੀ ਦੇ ਵਿੱਚ ਜਾਂ ਕਿਸੇ ਫੌਜ ਦੇ ਵਿੱਚ ਜਾਂ ਕਿਸੇ ਹੋਰ ਉੱਚ ਪੱਧਰੀ ਪੋਜੀਸ਼ਨ ਦੇ ਵਿੱਚ ਉਹਨਾਂ ਨੇ ਕੋਈ ਸੇਵਾ ਕੀਤੀ ਉਹ ਦੇਸ਼ ਦੀ, ਉਹ ਜਿਹੜੇ ਐਥਲੀਟ ਨੇ ਨਾਲ ਦੀ ਨਾਲ ਉਹਨਾਂ ਨੂੰ ਐਥਲੈਟਿਕ ਦਾ ਵੀ ਸ਼ੌਕ ਹੁੰਦਾ ਹੈ, ਪਰ ਕਿਸੇ ਵਜ੍ਹਾ ਕਰਕੇ ਉਹਨਾਂ ਨੂੰ ਆਪਣੇ ਸਰੀਰ ਦਾ ਅੰਗ ਕੋਈ ਗਵਾਉਣਾ ਪੈ ਗਿਆ, ਜਿਵੇਂ ਕਿਸੇ ਫੌਜ ਵਿੱਚ ਗੱਲ ਕਰਦੇ ਲੜਾਈ ਹੋ ਗਈ, ਉਹਨਾਂ ਦੀ ਕਿਸ ਦੀ ਲੱਤ ਚਲੀ ਗਈ, ਕਿਸ ਦੀ ਬਾਂਹ ਚਲੀ ਗਈ, ਕਿਸ ਦਾ ਪੈਰ ਚਲਾ ਗਿਆ। ਇਹੋ ਜਿਹੇ ਐਥਲੀਟਾਂ ਨੂੰ ਇਹਨਾਂ ਗੇਮਾਂ ਦੇ ਵਿੱਚ ਇਹਨਾਂ ਮੁਕਾਬਲਿਆਂ ਵਿੱਚ ਸਥਾਨ ਦਿੱਤਾ ਜਾਂਦਾ ਹੈ ਤੇ ਨਾਲ ਦੀ ਨਾਲ ਦੱਸਦੀ ਕਿ 21 ਮੁਲਕਾਂ ਤੋਂ ਇਹ ਜਿਹੜੇ ਖਿਡਾਰੀ ਇਹਨਾਂ ਗੇਮਾਂ ਦੇ ਵਿੱਚ ਭਾਗ ਲੈ ਰਹੇ ਨੇ। ਔਰ ਅੱਜ ਤੁਹਾਨੂੰ ਅਸੀਂ ਇੱਕ ਥੋੜੀ ਜਿਹੀ ਛੋਟੀ ਜਿਹੀ ਖਬਰ ਦੇਵਾਂਗੇ, ਵੈਰੀ ਐਕਸਕਲੂਸਿਵ ਟੂ ਸਿੱਖ ਚੈਨਲ। ਕਿਰਨ ਰਾਏ ਜਿਹੜੇ ਸਾਡੇ ਰਿਪੋਰਟਰ ਨੇ ਉਹ ਡਸਲਡੋਰਫ ਖਾਸ ਤੌਰ ਤੇ ਗਏ ਨੇ, ਉਹਨਾਂ ਤੋਂ ਵੀ ਥੋੜੀ ਜਿਹੀ ਰਿਪੋਰਟ ਆਪਾਂ ਲਵਾਂਗੇ ਇਹਨਾਂ ਗੇਮਾਂ ਦੇ ਬਾਰੇ ਤੇ ਨਾਲ ਦੀ ਨਾਲ ਆਪਾਂ ਗੱਲ ਕਰਦੇ ਹਾਂ ਕਿ ਜੋ ਕੋਵਿਡ ਤੋਂ ਬਾਅਦ ਹੁਣ ਪਤਾ ਹੈ ਬਰਤਾਨੀਆ ਦੀ ਸਰਕਾਰ ਨੇ ਜੋ ਐਲਾਨ ਕੀਤਾ ਹੈ ਕਿ ਜਿਹੜੇ ਵੱਡੀ ਉਮਰ ਦੇ ਲੋਕ ਨੇ ਜਾਂ ਅਸੀਂ ਗੱਲ ਕਰਦੇ ਹਾਂ ਕਿ 60 ਸਾਲ ਤੋਂ ਉੱਪਰ ਦੇ ਲੋਕ ਨੇ ਜਿਨ੍ਹਾਂ ਨੂੰ ਕਿਸੇ ਬਿਮਾਰੀ ਦਾ ਕਿਸੇ ਵੇਲੇ ਵੀ ਖਤਰਾ ਹੋ ਸਕਦਾ ਹੈ, ਉਹਨਾਂ ਨੇ ਕੋਵਿਡ ਬੂਸਟਰ ਦਾ ਜਿਹੜਾ ਟੀਕਾ ਆ ਉਹ ਦੇਣ ਦਾ ਐਲਾਨ ਕੀਤਾ ਹੈ ਤੇ ਨਾਲ ਦੀ ਨਾਲ ਪਤਝੜ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਉਸ ਤੋਂ ਅੱਗੇ ਜਿਹੜੀ ਸਰਦੀ ਆਉਣੀ ਹੈ, ਸਰਦੀ ਦੇ ਵਿੱਚ ਵੀ ਜ਼ੁਕਾਮ ਦੀਆਂ ਜਿਹੜੀ ਕੇਸ ਵੱਧ ਜਾਂਦੇ ਨੇ, ਭਾਵ ਕਿ ਜਿਹੜੇ ਬਜ਼ੁਰਗ ਲੋਕ ਨੇ ਜਿਨ੍ਹਾਂ ਦਾ ਇਮਿਊਨਿਟੀ ਜਿਨ੍ਹਾਂ ਦੀ ਜਾਂ ਇਮਿਊਨ ਸਿਸਟਮ ਜਿਹੜਾ ਉਹਨਾਂ ਦਾ ਕਮਜ਼ੋਰ ਹੋ ਜਾਂਦਾ ਹੈ, ਉਹਨਾਂ ਨੂੰ ਕਿਸੇ ਵੇਲੇ ਵੀ ਕੋਈ ਬਿਮਾਰੀ ਢਾਹ ਸਕਦੀ ਆ। ਇੱਕ ਕਰੋਨਾ ਟੀਕੇ ਦੇ ਜਿਹੜੇ ਦੇਸ਼ ਵਿਆਪਕ ਜਿਹੜੇ ਇੱਥੋਂ ਦੇ ਮੁਲਕ ਦੇ ਸਾਰੇ ਜਿਹੜੇ ਅੰਕੜੇ ਨੇ ਉਹ ਵੀ ਤੁਹਾਨੂੰ ਸਕਰੀਨ ਦਿਖਾਉਂਦੇ ਆ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਜਿਹੜੇ ਟੀਕੇ ਜਿਹੜੀ ਸਾਰੀਆਂ ਜਿਹੜੀਆਂ ਡੋਜ਼ਸ ਨੇ 2 ਡੋਜ਼ਸ ਘੱਟ ਲੱਗ ਚੁੱਕੀਆਂ ਨੇ। ਜਿਹੜੇ ਸ਼ਰਦਈ ਰੰਗ ਦੇ ਜਿਹੜੇ ਡਾਟਸ ਨੇ ਬਿੰਦੂ ਨੇ ਉਹ 88% ਉਹਨਾਂ ਦੀ ਗਿਣਤੀ ਬਣਦੀ ਹੈ, ਪਰ ਨਾਲ ਦੀ ਨਾਲ ਦੇਖਦੇ ਹਾਂ ਕਿ ਜਿਹੜੇ 7% ਜਿਹੜੇ ਲੋਕ ਨੇ ਉਹਨਾਂ ਨੇ ਕੋਈ ਟੀਕਾ ਨਹੀਂ ਲਵਾਇਆ ਤੇ 5% ਜਿਹੜੇ ਨੇ ਉਹਨਾਂ ਨੇ ਬਹੁਤ ਥੋੜੇ ਟੀਕੇ ਲਵਾਏ ਨੇ। ਸੋ ਇਹ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਆਓ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਾਂਗੇ ਡਸਲਡੋਰਫ, ਜਿੱਥੇ ਕਿ ਉਡੀਕ ਰਹੇ ਨੇ ਸਾਨੂੰ ਸਾਡੇ ਵੀਰ ਕਿਰਨ ਰਾਏ, ਜਿਹੜਾ ਕਿ ਉਹਨਾਂ ਨੇ ਉੱਥੋਂ ਦੀ ਜਿਹੜੀ ਰਿਪੋਰਟਿੰਗ ਕਰਨੀ ਹੈ। ਅੱਜ ਦੀ ਅਸੀਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕੁਝ ਗੈਸਟ ਉਹਨਾਂ ਨੇ ਇਕੱਠੇ ਕੀਤੇ ਨੇ, ਆਓ ਅਸੀਂ ਸੁਣਦੇ ਹਾਂ ਉਹ ਰਿਪੋਰਟ। We will go to Dusseldorf now, where Kiran Rai has gone, and he's going to give us a report on Dusseldorf Games. Invictus Games is the 6th edition of the games, started on 9th of September. They will be going till 16th of September. So I'll give mic to you, Kiran Rai. So give us some information. What's going on? Who are you going to talk to, Kiran? Thank you so much for allowing us on today. I really appreciate your time. We've got a world broadcaster here, Lane, and we've also got the ambassador of the Invictus Games. Lane will take over. And so Lane, my question to you is, first of all, is thank you so much for coming on. Of course. I really appreciate your time. Pleasure. You are a broadcaster, you are a journalist. What's your opinion about the Invictus Games, etc.? So this is my first Invictus Games, and it definitely will not be my last because it's absolutely fantastic. I've found it very inspiring, and I've met so many people that have really achieved so much in their lives. It makes my life like I feel like I haven't done a lot. You know what I mean? Because so many people here have achieved so much. Yeah. So I'm here for the whole duration, and I'm one of the broadcasters for the Invictus television channel. Right. Which is the first time they've actually done this at an Invictus Games. Brilliant. So it's going to be something that's going to continue on to Vancouver in Canada in 2025. But with that, we've got ambassadors from various years, and now we are with one of the ambassadors here who's done amazing things for Germany and was captain of the Germany team as well. Brilliant. For previous Invictus Games. So I just wanted to get a bit more information about him, and I'm loving being on this platform as well. And it's just, it feels like one big happy family. Absolutely. Which is lovely. And my other question before we speak to the ambassador, my other question to you is,
Prince Harry, in his speech, you know, he said in front of everybody, he said, you know, this is not just about him. It's about bringing people together, come from a, you know, an ethnicity background, diversity background, people from, you know, who've served their country. Do you think what Prince Harry's done is a fruitful thing in a way to, you know, to get notice and the spotlight on the people that dedicate their lives to their country? Well, I mean, look, there's many different servicemen and women from all over the world, and this Games is that chance for them to shine. Yeah. And what has been really fascinating is seeing the new countries that have participated. So we have 22 different countries, and some of the new nations, and which Prince Harry actually highlighted was Nigeria. So I haven't met any of the competitors yet, but I'm looking forward to it. And he highlighted that his wife is part Nigerian. He's found that out, and yeah, that inclusion of an African nation is quite a big deal. Absolutely. And it's encouraging. It's extremely encouraging because it's just going to grow as an event, and you're going to have many more nations participating in the years to come, and especially the African nations, because they have a lot to give and contribute. So yeah, I think what he's doing is an amazing achievement. I haven't got to meet him yet. I'm hoping to. I'm sure we will. I'm sure we'll catch up with him very soon, and that is one of the things I want to highlight and say thank you for your service. Thank you, because he's always thanking everyone else. I want to thank him for his service, for his enlightenment, for his dedication, his commitment, and because this is just a showcase of his mind and his brainchild. Now I'm going to let the microphone to Lane Redmond, broadcaster who will be interviewing the ambassador. Lane, after you, sir. Okay, so look, you've achieved much in your whole career. Just give us a little bite size of some of the things that you've achieved in the beginning of your career to lead us up to now. Okay, in the beginning I was a group leader at the infantry. After that I was a platoon leader. I served 2 times in Afghanistan, and after the last deployment in 2013 I came back, and I was not the person like before the mission. And sometimes later my wife said to me, "You are not my husband anymore. You're different." And this was the point in my life where I was looking for help. And I walked to a doctor and said, "Sorry, I don't know really what's going on with me. I have a problem and I don't know exactly what this problem is." And the doctor said, after some sessions with me, "You have PTSD. It's okay not to be okay." And this was the beginning for me on a long way of rehabilitation. So, how long was you in service for? I'm still in the Bundeswehr, so I'm not retired, I have to say that. I'm now 22 years in the army, and I have to stay 13 more, but it's okay for me. I love my job, I love that what I'm doing. I'm not anymore an infantryman or a platoon leader. I'm now a trainer for sports for the young guys and women who come to the Bundeswehr, and I will do sports with them to show them how important the sport, not only for the life as a soldier, it's very important for you as a normal people. What you're doing is absolutely incredible. So what sport would you say would be your favourite and the one you lean towards? Because you're prolific in a few things, but what would be your one, would you say? My favorite sport is cycling, because when I'm sitting on my bike, and that's not for 10 minutes, so you have to cycle more minutes on the bike. I calm down.
I can improve myself. I can say to me, don't give up. Go on the street and cycle. And this is one point I learned after the Invictus Games in 2017. So, talking about the Invictus Games, how proud are you that it's actually in Germany now? Your home country. Yes, I'm very proud of it that Germany has now the Invictus Games, because we want not to show that we are all heroes. We want to show all of us it's not important what happened to you. It's important to find a way to live in another world and to don't give up. And I think this is what you can learn here. We are so many people, they show happiness, and that's great for us. And it's also important to get in a discussion what our veterans are about, and how can you bring veterans together. So, in terms of like the different categories in the sports, you were part of the committee to actually bring it to Düsseldorf. Because from what I've been told and shown, it's working a little bit differently now with categories. So every 2 days there's a different sport. So how does that work in terms of the categories and you being a part of that committee to bring it to us? Do you mean the 2 days that they changed the sports? Yes. Ah, okay. Yeah, it's easier for us, and you can stay the whole time for one sport. So that's better for us and for the people that you don't have to change every time. So it's a great thing, and I believe that's new to the Invictus and to us Yeah. first time. Yeah. It's the first time. Now, can I ask you a question as well? You know, from a diversity point of view, do you think, because we were talking about this last week on the SIKH channel, and we were saying that, you know, diversity in sport needs to improve. Do you feel like there should be more footballers who are Asian, more footballers who are more from a coloured, etc.? Do you think diversity needs to improve in sport? To me personally? Yes, to you, mate. I believe it's always a work in progress. It's definitely getting better. If you're talking specifically, well now, if we talk about football, some people call it soccer, so I call it football. And if we talk about football, and we talk in recent years, if we say Asia as in Far East, right. you've got Song, who plays for Tottenham. That would have never been the case 6 years ago. So I see the inclusion, and you're getting a lot more players from Japan and those sort of parts of the globe. So I think it definitely needs to be more. If you're talking about Asia as in India, Pakistan, and Malaysia, and all of that side of the globe. In high-end football, you do have people in lower-end leagues, but in Premier League and stuff like that, it needs to be a lot more. But it is a work in progress. I wish it was a bit quicker, but I see inclusion. I do see inclusion. I can't complain and say, oh, that's not good enough. It's happening. It's just not happening fast enough in higher leagues. And Shindapal, coming back to you, what was your next question you'd like to ask Lane? I think we'll come back to you in a few minutes, and thank you very much for introducing those guests and making us join in those Invictus Games. We'll come back to you very shortly, Karen. You want to say anything? Yeah, okay, thank you very much. Really appreciate your time. Thank And you. it was a pleasure to talk to you both today. Thank you. Thank you. Very much. Thank you. Thank you, Karen. Thank you very much for your guests, and thank you all the best. And we'll come back to you in coverage of Invictus Games from
the land of Dusseldorf in Germany. And this is very, very exclusive coverage by Karen and I of SIKH Channel. And we'll bring you some more news on that. So now we will go to our next show. ਹੁਣ ਆਪਾਂ ਦੂਜੇ ਆਪਣੇ ਸ਼ੋਅ ਦੀ ਗੱਲ ਕਰਦੇ ਹਾਂ। ਜਲਦੀ ਹੀ ਤੁਹਾਨੂੰ ਅਸੀਂ ਜਿਹੜੀ ਡਸਲਡੋਰਫ ਦੇ ਵਿੱਚ ਜਿਹੜੀਆਂ ਇਹ ਗੇਮਾਂ ਹੋ ਰਹੀਆਂ ਨੇ, ਇਹਨਾਂ ਗੇਮਾਂ ਦੀ ਜਿਹੜੀ ਜ਼ਿਆਦਾ ਜਿਹੜੀ ਇੰਪੋਰਟੈਂਸ ਉਹ ਇਸ ਕਰਕੇ ਵੀ ਹੈਗੀ ਆ ਕਿ ਜਿਹੜੇ ਫਿਜ਼ੀਕਲੀ ਜਿਹੜੇ ਲੋਕ ਜਿਹੜੇ ਜਿੱਦਾਂ ਅਪਾਹਜ ਨੇ ਜਾਂ ਉਹਨਾਂ ਨੂੰ ਕਿਸੇ ਲਾਈਫ ਦੇ ਵਿੱਚ ਕੋਈ ਘਟਨਾਵਾਂ ਵਾਪਰੀਆਂ ਜਿਹਦੇ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ, ਜਾਂ ਉਹਨਾਂ ਨੇ ਕੋਈ ਆਪਣਾ ਅੰਗ ਸਰੀਰ ਦਾ ਅੰਗ ਉਹਨਾਂ ਦਾ ਗਵਾਚ ਗਿਆ ਜਾਂ ਨਕਾਰਾ ਹੋ ਗਿਆ, ਉਹ ਐਥਲੀਟ ਫਿਰ ਵੀ ਜਿਵੇਂ ਕਹਿ ਦਿੰਦੇ ਆ ਕਿ ਉਹਨਾਂ ਨੂੰ ਇੱਕ ਮੌਕਾ ਦੇਣ ਵਾਸਤੇ ਇਹ ਜਿਹੜੀਆਂ ਗੇਮਾਂ ਦੀ ਸ਼ੁਰੂਆਤ ਕੀਤੀ ਗਈ, ਜਿਹੜੀਆਂ ਕਿ ਇਹਨਾਂ ਦੀ ਉਹ 6th ਐਡੀਸ਼ਨ ਹੈਗੀ ਆ। ਤੇ ਵੱਡੇ ਵੱਡੇ ਦੇਸ਼ਾਂ ਵਿੱਚ, ਕੈਨੇਡਾ ਵਰਗੇ ਦੇਸ਼ਾਂ ਵਿੱਚ ਵੀ ਇਹ ਜਿਹੜੀਆਂ ਗੇਮਾਂ ਹੋ ਚੁੱਕੀਆਂ ਨੇ। ਤੇ ਅਸੀਂ ਕਿਰਨ ਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਜਿਹੜੀ ਸਾਰੀ ਜਾਣਕਾਰੀ ਆ ਉੱਥੋਂ ਡਸਲਡੋਰਫ ਦੇ ਵਿੱਚ ਪਹੁੰਚ ਕੇ ਆਪ ਦਿੱਤੀ ਆ। ਸੋ ਅਗੇਨ ਥੈਂਕ ਯੂ ਵੈਰੀ ਮਚ ਕੈਰਨ ਰਾਈਟ ਐਂਡ ਆਲ ਆਰਗੇਨਾਈਜ਼ਰਸ ਆਫ ਥੀਸ ਇਵੈਂਟਸ। ਹੁਣ ਆਪਾਂ ਗੱਲ ਕਰਾਂਗੇ ਡੋਲੀ ਗਲੇਰੀਆ ਬਾਰੇ। ਆਪਾਂ ਪੰਜਾਬੀ ਗੀਤ ਸੰਗੀਤ ਦੀ ਵੀ ਗੱਲ ਕਰਦੇ ਰਹਿੰਦੇ ਹਾਂ ਤੇ ਡੋਲੀ ਗਲੇਰੀਆ ਜਿਸ ਦੀ ਮਾਤਾ ਦਾ ਨਾਮ ਸੁਰਿੰਦਰ ਕੌਰ ਹੈ, ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਸੁਰਿੰਦਰ ਕੌਰ ਜਿਹੜੀ ਕਿ 1929 ਦੇ ਵਿੱਚ ਪੈਦਾ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੇ 2006 ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਕਹੀ, ਪਰ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਬਿਹਤਰੀਨ ਗਾਇਕੀ ਦੇ ਨਾਲ ਸਾਡੇ ਜਿਹੜਾ ਪੰਜਾਬੀ ਦਾ ਸੱਭਿਆਚਾਰ ਹੈ ਉਸ ਨੂੰ ਉਹਨਾਂ ਨੇ ਸੁਰਜੀਤ ਕੀਤਾ। ਤੇ ਅੱਜ ਵੀ ਜਦੋਂ ਅਸੀਂ ਪੁਰਾਣੇ ਗੀਤ ਸੁਣਦੇ ਹਾਂ, ਜਿਹੜੇ ਪਰਿਵਾਰਕ ਗੀਤ ਨੇ, ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ, ਸਾਡੀਆਂ ਬਜ਼ੁਰਗ ਮਾਤਾਵਾਂ ਜਿਹੜੀਆਂ ਤ੍ਰਿੰਜਣਾਂ ਵਿੱਚ ਬੈਠ ਕੇ ਗਾਇਆ ਕਰਦੀਆਂ ਸਨ, ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਦੇਖਦੇ ਹਾਂ ਕਿ ਸੁਰਿੰਦਰ ਕੌਰ ਦੀ ਉਮਰ ਵੀ ਭਾਵੇਂ ਜੇ ਕਹਿ ਦਈਏ ਕਿ 77 ਸਾਲ ਦੀ ਹੋਈ ਸੀ, ਸ਼ੀ ਵਾਸ ਓਨਲੀ 77 years old ਜਦੋਂ ਉਹਨਾਂ ਨੇ ਸਰੀਰ ਨੂੰ ਅਲਵਿਦਾ ਕਹੀ। ਪਰ ਨਾਲ ਦੀ ਨਾਲ ਡੋਲੀ ਗਲੇਰੀਆ ਜਿਹੜੀ ਕਿ ਹੁਣ ਇਸ ਵੇਲੇ ਉਹਨਾਂ ਦੀ ਉਮਰ ਵੀ 74 ਸਾਲ ਦੀ ਹੋ ਚੁੱਕੀ ਹੈ। ਸੋ ਸਮਾਂ ਨਹੀਂ ਦੱਸਦਾ ਕਿ ਅਸੀਂ ਕਦੋਂ ਜਿਹੜਾ ਸਮਾਂ ਹੈ ਉਹ ਗੁਜ਼ਰ ਜਾਂਦਾ ਹੈ। ਕੁਝ ਤੁਹਾਨੂੰ ਅਸੀਂ ਯਾਦਾਂ ਵੀ ਸਾਂਝੀਆਂ ਕਰਾਂਗੇ। ਤੁਹਾਨੂੰ ਅਸੀਂ ਇੱਕ ਨਿੱਕਾ ਜਿਹਾ ਵੀਡੀਓ ਕਲਿੱਪ ਦਿਖਾਉਂਦੇ ਹਾਂ ਜਿਹੜੀ ਸੁਰਿੰਦਰ ਕੌਰ ਦੀ ਮਧੁਰ ਆਵਾਜ਼ ਹੈ, ਜਦੋਂ ਉਹਨਾਂ ਨੇ ਦੇਸ਼ ਵਿਦੇਸ਼ ਦੇ ਜਿਹੜੇ ਪੰਜਾਬੀਆਂ ਨੂੰ ਉਹਨਾਂ ਨੇ ਆਪਣੀ ਗਾਇਕੀ ਦੇ ਨਾਲ, ਆਪਣੀ ਸੁੰਦਰ ਆਵਾਜ਼ ਦੇ ਨਾਲ ਮੁਗਧ ਕੀਤਾ, ਜਿਸ ਨੂੰ ਆਪਾਂ ਪੰਜਾਬ ਦੀ ਕੋਇਲ ਦਾ ਖਿਤਾਬ ਵੀ ਉਹਨਾਂ ਨੂੰ ਦਿੱਤਾ ਗਿਆ ਸੁਰਿੰਦਰ ਕੌਰ ਨੂੰ। ਤੇ ਜਦੋਂ ਉਹ ਕੈਨੇਡਾ ਵਿੱਚ ਗਏ ਸੀਗੇ ਤੇ ਉਹਦੀ ਅਸੀਂ ਤੁਹਾਨੂੰ ਇੱਕ ਵੀਡੀਓ ਕਲਿੱਪ ਵੀ ਦਿਖਾਉਂਦੇ ਹਾਂ ਕਿ ਤੁਹਾਨੂੰ ਥੋੜਾ ਯਾਦ ਆ ਜਾਵੇ ਕਿ ਕਿਹੋ ਜਿਹਾ ਉਸ ਦਾ ਜਿਹੜਾ ਅੰਦਾਜ਼ ਸੀ। ਉਮੀਦ ਹੈ ਕਿ ਲੈਸਟਰ ਦੇ ਵਿੱਚ, ਇੰਗਲੈਂਡ ਦੇ ਵਿੱਚ ਵੀ ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜੇ ਉਹਨਾਂ ਦੇ ਸ਼ੋਅ ਹੋਏ ਸਨ ਤੇ ਜਿਹੜੇ ਦਰਸ਼ਕਾਂ ਨੇ ਉਹਨਾਂ ਨੂੰ ਆਪਣੇ ਅੱਖੀਂ ਦੇਖਿਆ ਹੋਵੇਗਾ। ਤੇ ਨਾਲ ਦੀ ਨਾਲ 3 ਪੁਸ਼ਤਾਂ, ਗਾਇਕੀ ਦੀਆਂ 3 ਪੁਸ਼ਤਾਂ, ਸੁਰਿੰਦਰ ਕੌਰ, ਉਹਨਾਂ ਦੀ ਬੇਟੀ ਡੋਲੀ ਗਲੇਰੀਆ ਤੇ ਉਹਨਾਂ ਦੀ ਅੱਗੋਂ ਜਿਹੜੀ ਡੋਲੀ ਗਲੇਰੀਆ ਦੀ ਬੇਟੀ ਜਿਹੜੀ ਸੁਨੈਣੀ, ਉਹਨਾਂ ਨੇ ਆਪਣੀ ਨਾਨੀ ਜੀ ਦੇ ਨਾਲ ਜਿਹੜੇ ਗੀਤ ਗਾਏ ਸਨ ਸਟੇਜ ਦੇ ਉੱਤੋਂ, ਉਹ ਵੀ ਮੇਰੇ ਖਿਆਲ ਬਹੁਤ ਸਾਰੇ ਦਰਸ਼ਕਾਂ ਨੇ ਦੇਖੇ ਹੋਣਗੇ। ਤੇ ਆਓ ਅਸੀਂ ਦੇਖਦੇ ਹਾਂ ਇੱਕ ਨਿੱਕਾ ਜਿਹਾ ਵੀਡੀਓ ਕਲਿੱਪ ਉਹਨਾਂ ਦੀ ਯਾਦ ਦੇ ਵਿੱਚ, ਜਿਹੜਾ ਕਿ ਉਹਨਾਂ ਦਾ ਇੱਕ ਕੈਨੇਡਾ ਦੇ ਪੰਜਾਬੀਆਂ ਦੇ ਰੂਬਰੂ ਉਹਨਾਂ ਨੇ ਇੱਕ ਪ੍ਰੋਗਰਾਮ ਪੇਸ਼ ਕੀਤਾ ਸੀ। ਤੇ ਆਓ ਅਸੀਂ ਦੇਖਦੇ ਹਾਂ ਇੱਕ ਨਿੱਕਾ ਜਿਹਾ ਵੀਡੀਓ ਕਲਿੱਪ। ਲੱਗਦਾ ਹੋ ਮੈਂ ਮਾਂ ਦੀ बेटी हाँ, मेरी आवाज़ तो मिलेगी ना जी, वो टोन मिलती है यू नो। और फिर मैं गानी भी मामा दे गीत हाँ, जिथे जानी हाँ मेरे गीत लोकी घट सुनते हैं, मेरे कोलों मामा दे गीत सुनते हैं। मावा ते तियां दी दोस्ती नी माए कोई टुटदी है कैरां दे नाल नी कणकां लम्मियां तियां क्यों। मामा ने रिजैक्ट की सी ये गल कि म्यूजिक विच नहीं जाना। ਉਹਦਾ ਕਾਰਨ ਇਹ ਸੀ ਕਿ ਮਾਮਾ ਨੇ ਸਟਰਗਲ ਬੜੀ ਦੇਖੀ ਸੀ। ਔਰਤਾਂ ਵਾਸਤੇ ਇਹ ਫੀਲਡ ਉਹ ਕਹਿੰਦੀ ਸੀ ਬੜਾ ਮੁਸ਼ਕਿਲ ਹੈ, ਕਿਉਂਕਿ ਔਰਤਾਂ ਹਮੇਸ਼ਾ ਐਕਸਪਲੋਇਟ ਹੋ ਜਾਂਦੀਆਂ। ਸਾਡੇ ਸੋਸਾਇਟੀ ਦੇ ਵਿੱਚ ਇਹ ਬਹੁਤ ਵੱਡਾ ਇੱਕ ਦੁਖਾਂਤ ਹੈ ਕਿ ਔਰਤ ਨੂੰ ਉਹ ਅਹਿਮੀਅਤ ਨਹੀਂ ਦਿੱਤੀ ਜਾਂਦੀ ਜੋ ਕਿ ਉਹਦਾ ਹੱਕ ਹੈ। BBC ਪੰਜਾਬੀ ਤੇ ਅੱਜ ਤੁਹਾਡੀ ਮੁਲਾਕਾਤ ਅਸੀਂ ਕਰਵਾਉਣ ਜਾ ਰਹੇ ਹਾਂ ਪੰਜਾਬੀ ਲੋਕ ਗਾਇਕੀ ਵਿੱਚ ਵੱਡਾ ਨਾਮ ਡੋਲੀ ਗੁਲੇਰੀਆ। ਡੋਲੀ ਜੀ ਸਵਾਗਤ ਹੈ BBC। ਥੈਂਕ ਯੂ ਵਿਜੇ, ਥੈਂਕ ਯੂ ਸੋ ਮਚ। ਸ਼ੁਰੂਆਤ ਤੁਹਾਡੇ ਬਚਪਨ ਤੋਂ ਕਰਦੇ ਹਾਂ। ਇੱਕ ਅਜਿਹੇ ਘਰ ਵਿੱਚ ਪੈਦਾ ਹੋਣਾ ਜਿੱਥੇ ਇੰਨੀ ਮਹਾਨ ਹਸਤੀ ਰਹਿੰਦੀ ਹੈ, ਵੱਡੇ ਵੱਡੇ ਦਿੱਗਜ ਕਲਾਕਾਰਾਂ ਦਾ ਆਉਣਾ ਜਾਣਾ ਹੈ, ਬਚਪਨ ਤੁਹਾਡਾ ਕਿਸ ਤਰ੍ਹਾਂ ਦਾ ਗੁਜ਼ਰਿਆ? 70 ਕ੍ਰੋਸ ਕਰ ਲਿਆ ਮੈਂ, ਹੁਣ ਤੇ ਮੈਂ ਬੁੱਢੀ ਮਾਈ ਬਣ ਗਈ ਹਾਂ। ਤੇ ਜਦੋਂ ਬਚਪਨ ਦੀ ਗੱਲ ਕਰੋ ਤੇ ਪੂਰਾ ਰਿਵਾਈਂਡ ਹੋ ਜਾਈਦਾ।
एक बड़ी ही प्यारी शख्सियत मेरी माँ मेरी प्यारी माँ जो लोकां वास्ते सुरिंदर कौर सी पर मेरे वास्ते ममता दी देवी प्यार मुहब्बत का एक ऐसा मुजस्मा जिन्हें सिर्फ मुहब्बत ही की प्यार ही प्यार दिता सानू लाडां दे नाल पली सां और इस चीज़ का मैनू माण है कि मैं ਉਹਦੀ बेटी ਤੁਹਾਨੂੰ ਬਚਪਨ ਦੇ ਵਿੱਚ ਇਹ ਅਹਿਸਾਸ ਸੀ ਕਿ ਮੈਂ ਇੱਕ ਬਹੁਤ ਵੱਡੀ ਕਲਾਕਾਰ ਦੀ ਧੀ ਹਾਂ ਕਿਉਂਕਿ ਉਸ ਵੇਲੇ ਦੇ ਦਿੱਗਜ ਕਲਾਕਾਰ ਘਰ ਆਉਂਦੇ ਜਾਂਦੇ ਰਹਿੰਦੇ ਸੀ ਜਿਵੇਂ ਤੁਸੀਂ ਦੱਸਿਆ ਕਿ ਮਾਂ ਵੀ ਜ਼ਿਆਦਾਤਰ ਟੂਰਸ ਤੇ ਰਹਿੰਦੇ ਸੀ बिल्कुल भी नहीं बच्चे बिल्कुल भी नहीं क्योंकि घर का माहौल बिल्कुल ਇਹੋ ਜਿਹਾ नहीं सी कि बड़ा प्रोफैशनल इस तरह कुछ नहीं सी ਜਦੋਂ ਘਰ ਹੁੰਦੀ ਸੀ ਤੇ ਉਹ ਇੱਕ ਮਾਂ ਸੀ ਬਾਹਰ ਜਾ ਕੇ ਤੇ ਸਟੇਜ ਤੇ ਸ਼ੀ ਵਾਸ ਅ ਡਿਫਰੈਂਟ ਪਰਸਨ ਉਹ ਇੱਕ ਹੋਰ ਹੀ ਔਰਾ ਹੁੰਦਾ ਸੀ ਉਹਦੇ ਦੁਆਲੇ ਉਹ ਇੱਕ ਮਹਾਰਾਣੀ ਜਿਸ ਤਰ੍ਹਾਂ ਸਟੇਜ ਦੇ ਉੱਤੇ ਚੜ੍ਹਦੀ ਸੀ ਔਰ ਸਾਰਿਆਂ ਨੂੰ ਐ ਕੀਲ ਕੇ ਰੱਖ ਲੈਂਦੀ ਸੀ ਬਟ ਘਰ ਦੇ ਵਿੱਚ ਉਹ ਪੂਰੀ ਮਾਂ ਸੀ ਕੱਪੜੇ ਧੋਂਦੀ ਵੀ ਮੈਂ ਉਹਨੂੰ ਦੇਖਿਆ ਸਾਡੀਆਂ ਗੁੱਤਾਂ ਸਵਾਰਦੇ ਵੀ ਦੇਖਿਆ ਵਾਲਾਂ ਦਾ ਬੜਾ ਉਹਨੂੰ ਸੀ ਕਿ ਲੰਮੀਆਂ ਗੁੱਤਾਂ ਹੋਣੀਆਂ ਚਾਹੀਦੀਆਂ ਨੇ ਸਿਰ ਤੇ ਕੰਘੀ ਕਰਨੀ ਹੈ ਤੇਲ ਲਾ ਕੇ ਤੇ ਸ਼ੈਂਪੂ ਕਰਨਾ ਹੈ ਤੇ ਉਹ ਜ਼ਮਾਨਾ ਮੈਂ ਦੇਖਿਆ ਹੈ ਔਰ ਮਾਂ ਦਾ ਪਿਆਰ ਦੇਖਿਆ ਹੈ ਤੁਸੀਂ ਕਿਉਂਕਿ ਗਾਇਕੀ ਦੇ ਖੇਤਰ ਦੇ ਵਿੱਚੋਂ ਉਹਨਾਂ ਦੇ ਨਾਲ ਹੀ ਗਾਉਣ ਲੱਗ ਗਏ ਸੀ ਇਸ ਲਈ ਮਾਂ ਦਾ ਨਾਮ ਤੁਹਾਡੇ ਨਾਮ ਨਾਲ ਆਪ ਮੁਹਾਰੇ ਜੁੜ ਜਾਂਦਾ ਪਰ ਮੈਂ ਤੁਹਾਡੀ ਕਿਤਾਬ ਦੇ ਵਿੱਚ ਪੜ੍ਹਿਆ ਕਿ ਤੁਸੀਂ ਆਪਣੇ ਦਾਰਜੀ ਦਾ ਆਪਣੇ ਪਿਤਾ ਜੀ ਦਾ ਜ਼ਿਕਰ ਬਹੁਤ ਜ਼ਿਆਦਾ ਕੀਤਾ ਹੈ ਨਾ ਤੁਹਾਡਾ ਕਿਸ ਤਰ੍ਹਾਂ ਦਾ ਆਪਣੀ ਮਾਂ ਨਾਲੋਂ ਕਿਸ ਤਰ੍ਹਾਂ ਵੱਖਰਾ ਰਿਸ਼ਤਾ ਸੀ ਆਪਣੇ ਫਾਦਰ ਦੇ ਨਾਲ ਦਾਰਜੀ ਤਾਂ ਐ ਸੀ ਕਿਉਂਕਿ ਮਾਂ ਪ੍ਰੋਫੈਸ਼ਨਲ ਸਿੰਗਰ ਬਣ ਗਈ ਸੀ ਤੇ ਮਹੀਨੇ ਦੇ 26 ਦਿਨ ਘਰੋਂ ਬਾਹਰ ਰਹਿੰਦੀ ਸੀ ਤੇ ਕਿਉਂਕਿ ਜਦੋਂ ਤੁਸੀਂ ਗਰੋਇੰਗ ਲੜਕੀ ਹੁੰਦੇ ਹੋ ਘਰ ਦੇ ਵਿੱਚ ਔਰ ਮੈਂ ਵੱਡੀ ਹੋਣ ਦੇ ਨਾਤੇ ਆਈ ਵਾਸ ਗਰੋਇੰਗ ਤੇ ਮੇਰੀਆਂ ਜਿੰਨੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ ਉਹ ਸਾਰੀਆਂ ਦਾਰਜੀ ਦੇ ਨਾਲ ਹੀ ਸ਼ੇਅਰ ਕਰੀਦਾ ਸੀ ਫਿਰ ਉਹਨਾਂ ਨੇ ਗਰੂਮ ਇਸ ਤਰ੍ਹਾਂ ਕੀਤਾ ਕਿ ਉਹਨਾਂ ਨੇ ਪੇਂਟਿੰਗ ਕਰਨੀ ਸਿਖਾਈ ਕੱਪੜੇ ਸੀਣੇ ਸਿਖਾਏ ਨਿਟਿੰਗ ਕਰਨੀ ਸਿਖਾਈ ਇਹ ਸਾਰੀਆਂ ਚੀਜ਼ਾਂ ਮੈਂ ਦਾਰਜੀ ਕੋਲੋਂ ਸਿੱਖੀਆਂ ਸੋ ਮੈਂ ਉਹਨਾਂ ਦੇ ਨਾਲ ਜ਼ਿਆਦਾ ਅਟੈਚ ਹੋ ਗਈ ਫਿਰ ਪ੍ਰੋਗਰਾਮ ਰੱਖਿਆ ਤੇ ਅਸੀਂ ਫਿਰ ਰਿਕਾਰਡਿੰਗ ਕਰ ਰਹੇ ਹਾਂ ਗੀਤ ਪੇਸ਼ ਕਰ ਰਹੀ ਹਾਂ ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਰਿਕਾਰਡ ਕੀਤਾ ਸੀ ਉਹਦੇ ਵਿੱਚੋਂ ਇੱਕ ਗਾਣਾ ਪਹਿਲੇ ਪੇਸ਼ ਕਰ ਰਹੀ ਹਾਂ ਦਿਲ ਸੋਲਣਾ ਗੁੱਸੇ ਵਿੱਚ ਬੋਲੀ ਵੇ ਦਿਲ ਸੋਲਣਾ ਦਿਲ ਸੋਲਣਾ ਗੁੱਸੇ ਵਿੱਚ ਬੋਲੀ ਸੱਜਣਾ ਮੈਂ ਹੱਥ ਜੋੜਦੀ ਵੇ ਦਿਲ ਸੋਲਣਾ ਗੁੱਸੇ ਵਿੱਚ ਬੋਲੀ ਸੱਜਣਾ ਮੈਂ ਹੱਥ ਜੋੜਦੀ ਪ੍ਰੀਤ ਮੇਰੀ ਸਜਰੇ ਨੇ ਗਜਰੇ ਰੋਕਿਆ ਬਥੇਰਾ ਰੋਕੇ ਅਥਰੂ ਨਾ ਅਥਰੇ ਸਜਰੀ ਪ੍ਰੀਤ ਮੇਰੀ ਸਜਰੇ ਨੇ ਗਜਰੇ ਰੋਕਿਆ ਬਥੇਰਾ ਰੋਕੇ ਅਥਰੂ ਨਾ ਅਥਰੇ ਪੈਰਾਂ हेठ ना फुल्लां नूं मधोली सजना मैं हाथ जोड़ दी वे दिल सोल ना गुस्से विच बोली सजना मैं हाथ जोड़ दी जी हाँ जी पर दर्शकों ये सन वो सुनहरी यादां साडी कोशिश होगी बहुत सारे सानू दर्शकों ने ये भी याद आया कि जिहड़ियां पुरानियां यादां ने साडियां खास तौर ते साडे सभ्याचारक जिहड़ियां यादां ने जिहड़े गायक होए ने जिन्हां दी एक देन है साडे सभ्याचार नूं साडी बोली नूं साडी भाषा नूं उन्हां गीतां करके भी जिहड़ी साडी पंजाबी भाषा जिहड़ी है जां किसी कौम दी जिहड़ी भाषा हुंदी है जींदी रह सकदी आ जिथे असी धार्मिक समागमां दे विच आम तौर दे उत्ते पंजाबी दी गल करदे हां
क्योंकि पंजाबी तो बिना जिहड़ा गुरबाणी है पढ़ना बड़ा मुश्किल है। पर नाल दी नाल ये भी देखते हैं कि अगर तुहानूं अपनी कौम की जिहड़ी भाषा है तुहानूं नहीं आउंदी, जिहड़ा बहुत सारा तुहाडा सभ्याचार हुंदा है, इतिहास हुंदा है, वो भी तुहाडे तो गवा जाता है। सो असीं जल्दी ही तुहाडे नाल इन्हां प्रोग्रामां दे बारे भी एक शुरुआत करांगे कि जिहड़े पुराने जिहड़े गायक होए ने, आपां आसा सिंह मस्ताना दी गल करदे हां ते नाल दी नाल असीं गल करदे हां ढाडी कविशरां दी, जिन्हां ने इस पंजाबी संगीत नूं जाग लाया जे कह दईए असीं गल करदे हां, जां जिहड़े अमर सिंह शौंकी दी याद करदे हां, ददार सिंह नटैड़े वाला दी गल करदे हां, याद करदे हां, कंवल सिंह परदेसी की याद करते हैं, पिकर सिंह परदेसी की याद करते हैं। बहुत सारे ਇਹੋ ਜਿਹੇ गायक ਹੋਏ ਨੇ ਤੇ ਨਾਲ ਦੀ ਨਾਲ ਪ੍ਰਕਾਸ਼ ਕੌਰ, ਸੁਰਿੰਦਰ ਕੌਰ ਤੇ ਹੋਰ ਸਾਰੇ ਜਿਹੜੇ ਗਾਇਕ ਹੋਏ ਨੇ ਉਹਨਾਂ ਦੇ ਨਾਲ ਵੀ ਤੁਹਾਨੂੰ ਅਸੀਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਿਹਾ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਸਾਨੂੰ ਆਪਣੇ ਵਿਚਾਰ ਦਿੰਦੇ ਹੋ। ਤੇ ਜਿਵੇਂ ਕਿ ਗੱਲ ਅਸੀਂ ਕੀਤੀ ਹੈ ਕਿ ਅੱਜ ਜੋ ਉੱਥੇ ਚੱਲ ਰਿਹਾ ਹੈ ਪ੍ਰੋਗਰਾਮ ਡਸਲਡੋਰਫ ਦੇ ਵਿੱਚ, ਤੁਹਾਨੂੰ ਅਸੀਂ ਉਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਜਾਣਕਾਰੀ ਹੋਰ ਦਿੰਦੇ ਰਹਾਂਗੇ ਤੇ ਤੁਸੀਂ ਸੁਣਦੇ ਰਹਿਣਾ, जुड़े रहना तुसीं हमेशा ही सिख चैनल दे नाल। ते हुण असीं गलबात शुरू करांगे बलदेव सिंह जी कंदोला दे नाल। डॉक्टर बलदेव सिंह जी कंदोला जिवें कि तुहानूं पता है कि साडे नाल हमेशा इस तरह जुड़दे ने ते उन्हां दे कोल बहुत सारी जिहड़ी जानकारी हुंदी है, उन्हां दी एक नज़र हुंदी है कि दुनिया दे उत्ते किहड़े-किहड़े पक्ष दे विच, किहड़े-किहड़े देश दे विच की वापरिया है। बलदेव सिंह जी कंदोला जी तुहाडा बहुत-बहुत धन्नवाद। जी आइआं नूं फतेह बुलाउने आ। वाहिगुरू जी का खालसा, वाहिगुरू जी की फतेह। वाहिगुरू जी की फतेह जी। जी ਤੁਹਾਡੀ ਨਜ਼ਰ ਬਹੁਤ ਸਾਰੀਆਂ ਖਬਰਾਂ ਦੇ ਉੱਤੇ ਰਹਿੰਦੀ ਹੈ ਤੇ ਆਪਾਂ ਥੋੜੀ ਗੱਲ ਆਪਣੇ ਘਰ ਤੋਂ ਹੀ ਸ਼ੁਰੂ ਕਰਦੇ ਹਾਂ। ਘਰ ਤੋਂ ਭਾਵ ਕਿ ਅਸੀਂ ਬਰਤਾਨੀਆ ਤੋਂ ਸ਼ੁਰੂ ਕਰਦੇ ਹਾਂ ਕਿ ਬਹੁਤ ਸਾਰੇ ਦਰਸ਼ਕਾਂ ਨੂੰ ਪਤਾ ਹੈ ਕਿ ਸਿੱਖ ਚੈਨਲ ਬਰਤਾਨੀਆ ਦੀ ਧਰਤੀ ਉੱਤੇ ਸਥਾਪਿਤ ਹੋਇਆ ਸੀ ਤੇ ਜਦ ਤੋਂ ਸਥਾਪਿਤ ਹੋਇਆ ਉਤੋਂ ਹੀ ਬਰਤਾਨੀਆ ਦੇ ਨਾਲ ਨਾਲ ਦੇਸ਼ ਵਿਦੇਸ਼ ਦੀ, ਯੂਕੇ, ਯੂਰਪ ਦੀ ਵੀ ਨਾਲ ਦੀ ਨਾਲ ਭਾਰਤ ਦੀਆਂ ਜਿਹੜੀਆਂ ਗਤੀਵਿਧੀਆਂ, ਸਰਗਰਮੀਆਂ ਹੁੰਦੀਆਂ ਨੇ ਉਹਨਾਂ ਬਾਰੇ ਅਸੀਂ ਗੱਲ ਕਰਦੇ ਰਹਿੰਦੇ ਹਾਂ। ਬਲਦੇਵ ਜੀ, ਇੱਕ ਕੁਝ ਹੀ ਦਿਨ ਪਹਿਲਾਂ ਇੱਕ ਬੜੀ ਖਬਰ ਬੜੀ ਵਾਇਰਲ ਹੋਈ, ਜਿਹਨੂੰ ਕਹਿੰਦੇ ਜੰਗਲ ਦੀ ਅੱਗ ਵਾਂਗ ਫੈਲ ਗਈ। ਇੱਕ ਨੌਜਵਾਨ ਸੀ ਜਿਹੜਾ ਕਿ ਪਹਿਲਾਂ ਆਰਮੀ ਦੇ ਵਿੱਚ ਸੀ, ਫਿਰ ਉਸਨੂੰ ਫੜਿਆ ਗਿਆ ਕਿ ਉਹ ਜਸੂਸੀ ਕਰਦਾ ਹੈ ਕਿਸੇ ਹੋਰ ਮੁਲਕ ਵਾਸਤੇ ਤੇ ਉਹ ਚੋਰੀ ਛਿਪੇ ਉਸਨੇ ਨਿਕਲਣ ਦੀ ਇੱਥੋਂ ਕੋਸ਼ਿਸ਼ ਕੀਤੀ। ਤੁਸੀਂ ਇਸ ਘਟਨਾ ਨੂੰ ਕਿੱਦਾਂ ਦੇਖਿਆ ਬਲਦੇਵ ਜੀ? ਚੰਦਰਪਾਲ ਜੀ, ਉਹ ਬੜੀ ਹੈਰਾਨੀ ਕਰਨ ਵਾਲੀ ਉਹ ਖਬਰ ਸੀਗੀ ਕਿ 2-3 ਦਿਨ ਉਹਦਾ ਕਾਫੀ ਚਰਚਾ ਹੁੰਦਾ ਰਿਹਾ। ਇੱਥੋਂ ਤੱਕ ਵੀ ਕਿਹਾ ਜਾ ਰਿਹਾ ਸੀਗਾ ਕਿ ਬਈ ਕਿਉਂਕਿ ਉਹਦਾ ਜਿਹੜਾ ਸੰਬੰਧ ਆ ਉਹ ਈਰਾਨ ਦੇ ਨਾਲ ਵੀ ਲਾਇਆ ਜਾ ਰਿਹਾ ਸੀਗਾ ਕਿ ਉਹ ਈਰਾਨ ਦੇ ਲਈ ਜਸੂਸੀ ਕਰਦਾ ਸੀਗਾ ਤੇ ਇਹ ਵੀ ਖਬਰਾਂ ਉੜੀਆਂ ਸਨ ਉਹਨਾਂ ਵੇਲਿਆਂ 'ਚ ਕਿ ਬਈ ਸ਼ਾਇਦ ਈਰਾਨ ਨੇ ਖਾਸ ਕਰਕੇ ਉਹਨੂੰ ਮਦਦ ਕਰਕੇ ਤੇ ਉਹਨੂੰ ਜੇਲ੍ਹ ਤੋਂ ਬਾਹਰ ਕੱਢਿਆ ਹੈਗਾ ਤੇ ਉਹ ਇਹ ਵੀ ਸੋਚ ਰਹੇ ਸੀ ਕਿ ਸ਼ਾਇਦ ਉਹ ਈਰਾਨ ਵਿੱਚ ਪਹੁੰਚ ਵੀ ਚੁੱਕਾ ਹੈਗਾ। ਤੇ ਥੋੜ੍ਹੀ ਜਿਹੀ ਹੈਰਾਨੀ ਵਾਲੀ ਗੱਲ ਸੀਗੀ ਕਿ ਬਈ ਸ਼ਾਇਦ ਸੱਚ ਹੀ ਹੋਵੇ ਕਿ ਈਰਾਨ ਵਾਲੇ ਜਾਂ ਦੂਸਰੇ, ਦੇਖੋ ਹਰ ਇੱਕ ਮੁਲਕ ਇੱਕ ਦੂਸਰੇ ਤੇ ਜਸੂਸੀ ਕਰਦੇ ਆ ਤੇ ਉਹ ਜਦੋਂ ਜਸੂਸ ਕਰਨ ਵਾਲੇ ਫੜੇ ਜਾਂਦੇ ਆ ਤਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣ ਲਈ ਵੀ ਉਹ ਬੜੇ ਅਨੋਖੇ ਤਰੀਕੇ ਵਰਤਦੇ ਹੈਗੇ ਆ। ਤੇ ਇਹ ਵੀ ਥੋੜ੍ਹਾ ਜਿਹਾ ਯਕੀਨ ਹੋ ਗਿਆ ਸੀ ਕਿ ਸ਼ਾਇਦ ਈਰਾਨ ਨੇ ਹੀ ਉਸ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਹੋਏਗਾ। ਤੇ 2 ਦਿਨਾਂ ਬਾਅਦ ਜਦ ਉਹ ਫੜਿਆ ਗਿਆ ਤਾਂ ਪਤਾ ਇਹੀ ਲੱਗਾ ਕਿ ਬਈ ਉਹ ਆਪ ਹੀ ਉਹਦੀ ਆਪਣੀ ਕੋਸ਼ਿਸ਼ ਦੇ ਨਾਲ ਹੀ ਉਹ ਬਾਹਰ ਨਿਕਲਿਆ ਸੀ। ਤੇ ਜੋ ਕਿ ਬੜੀ ਹੈਰਾਨੀ ਕਰਨ ਵਾਲੀ ਗੱਲ ਸੀਗੀ ਕਿ ਇੱਥੋਂ ਦੀਆਂ ਜਿਹੜੀਆਂ ਜੇਲ੍ਹਾਂ ਹੈਗੀਆਂ ਉਹਨਾਂ ਦੀ ਜਿਹੜੀ ਸਿਕਿਉਰਿਟੀ ਉਹ ਕਾਫੀ ਟਾਈਟ ਹੁੰਦੀ ਆ ਕਿ ਇਹ ਮੁੰਡਾ ਬਾਹਰ ਕਿਸ ਤਰ੍ਹਾਂ ਆ ਗਿਆ ਤੇ ਹੁਣ ਉਹਦਾ ਇਨਵੈਸਟੀਗੇਸ਼ਨ ਜਿਹੜਾ ਉਹ ਚੱਲ ਰਿਹਾ ਹੈਗਾ। ਹਾਂਜੀ, ਪਰ ਜਿਹੜੀ ਐਸੀ ਤੁਸੀਂ ਉਹਨੂੰ ਜੇਲ੍ਹ ਦੀ ਗੱਲ ਕੀਤੀ ਹੈ, ਜਿਹੜੀ ਪ੍ਰਿਜ਼ਨ ਹੈਗੀ ਆ ਵੈਂਡਸਵਰਥ ਦੇ ਵਿੱਚ, ਉਹਦੇ ਵਿੱਚ ਜਿਹੜੀ ਸੁਰੱਖਿਆ ਦੇ ਪ੍ਰਬੰਧ ਨੇ ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਕਿ ਉਹਦੀ ਮੈਂ ਇਹ ਗੱਲ ਆਪਾਂ ਕਹਿ ਰਹੇ ਹਾਂ ਕਿ ਜਦੋਂ ਨਿਕਲਿਆ ਬਾਹਰ ਕੋਈ ਸਾਨੂੰ CCTV ਦੀ ਜਿਹੜੀ ਫੁਟੇਜ ਨਹੀਂ ਮਿਲੀ, ਕੋਈ ਵੀਡੀਓ ਨਹੀਂ ਮਿਲੀ ਕਿ ਉਹ ਕਿਵੇਂ ਦਰਵਾਜ਼ੇ ਤੋਂ ਬਾਹਰ ਆਇਆ, ਕਿਵੇਂ ਉਹ ਲੌਰੀ ਥੱਲੇ ਲੁਕਿਆ, ਕਿਉਂਕਿ ਅੱਜ ਕੱਲ੍ਹ ਮੋੜ ਤੇ ਕੈਮਰੇ ਲੱਗੇ ਹੋ, ਆਮ ਘਰਾਂ ਦੇ ਵਿੱਚ ਲੋਕਾਂ ਦੇ ਕੈਮਰੇ ਲੱਗੇ ਆ ਤੇ ਉਹ ਜੇਲ੍ਹ ਦੇ ਮੋਹਰੇ ਕੈਮਰੇ ਨੇ, ਉਹਨੂੰ ਉਹ ਕੈਮਰੇ ਦੀ ਪਕੜ ਵਿੱਚ ਕਿਉਂ ਨਹੀਂ ਆ ਸਕਿਆ? ਉਹ ਇਹੀ ਸਭ ਤੋਂ ਵੱਡੀ ਹੈਰਾਨੀ ਹੈ ਕਿ ਉਹ ਜਿਹੜੀ ਪੁਲਿਸ ਆ, ਜਿਹੜੇ ਆਪਣੇ ਪੋਲੀਟੀਸ਼ੀਅਨ ਵੀ ਹੈਗੇ, ਉਹ ਇਹੀ ਸਵਾਲ ਪੁੱਛ ਰਹੇ ਹੈਗੇ ਆ ਕਿ ਬਈ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਉਹ ਕਿਸ ਤਰ੍ਹਾਂ ਬਾਹਰ ਨਿਕਲ ਗਿਆ। ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਉਹ ਕਹਿੰਦੇ ਆ ਕਿ ਵੀ ਉਹ ਬਾਹਰ ਨਿਕਲਿਆ ਸੀਗਾ ਕਿ ਜਿਹੜਾ ਟਰੱਕ ਆਉਂਦਾ ਹੈਗਾ ਜੇਲ੍ਹ ਦੇ ਵਿੱਚ
ਉਹ ਸਮਾਨ ਦੇਣ ਦੇ ਲਈ ਜਿੱਦਾਂ ਖਾਣੇ ਦਾ ਸਮਾਨ ਹੈਗਾ, ਤੇ ਉਹ ਇੱਕਦਮ ਉਸ ਟਰੱਕ ਦੇ ਥੱਲੇ ਛੁਪ ਗਿਆ ਸੀਗਾ। ਤੇ ਜਦ ਟਰੱਕ ਬਾਹਰ ਚਲਾ ਗਿਆ, ਕੁਝ ਕੁ ਮਿੰਟਾਂ ਬਾਅਦ ਉਹ ਬਾਹਰ ਜਾ ਕੇ ਕਿਤੇ ਖੜਾ ਹੋਇਆ, ਤੇ ਉਹਨੇ ਫਿਰ ਉਸ ਟਰੱਕ ਦੇ ਥੱਲਿਓਂ ਬਾਹਰ ਨਿਕਲ ਕੇ ਤੇ ਉਹ ਦੌੜ ਗਿਆ ਸੀਗਾ ਇਲਾਕੇ ਵੱਲ ਨੂੰ। ਇਸੇ ਕਰਕੇ ਕਹਿ ਰਹੇ ਸੀ ਨਾ ਕਿ ਵੀ ਉਹਨੂੰ ਦੇਖਿਆ ਜ਼ਰੂਰ ਗਿਆ ਸੀ ਟਰੱਕ ਦੇ ਥੱਲਿਓਂ ਬਾਹਰ ਆਉਂਦੇ ਨੂੰ, ਤੇ ਉਹ ਤੋਂ ਬਾਅਦ ਪਤਾ ਨਹੀਂ ਲੱਗਾ ਕਿ ਵੀ ਉਹ ਕਿੱਥੇ ਛੁਪ ਗਿਆ ਹੈਗਾ। ਇਸੇ ਕਰਕੇ ਕਹਿ ਰਹੇ ਸੀ ਕਿ ਸ਼ਾਇਦ ਉਹ ਉਸ ਨੂੰ ਈਰਾਨ ਵਾਲਿਆਂ ਨੇ ਇਸ ਦੇਸ਼ ਤੋਂ ਬਾਹਰ ਲੈ ਕੇ ਵੀ ਗਏ ਹੈਗੇ ਆ, ਪਰ ਹੁਣ ਪਤਾ ਲੱਗਦਾ ਕਿ ਈਰਾਨ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਸੀ ਜੀ। ਬਲਦੇਵ ਜੀ, ਮੇਰੇ ਖਿਆਲ ਦੇ ਵਿੱਚ ਆਮ ਤੌਰ 'ਤੇ ਜਿਹੜੀਆਂ ਅਖਬਾਰਾਂ ਹੁੰਦੀਆਂ ਉਹਨਾਂ ਨੂੰ ਵੀ ਖਬਰਾਂ ਬਣਾਉਣ ਦਾ ਕੋਈ ਮਸ ਹੁੰਦਾ ਹੈ, ਜਾਂ ਉਹਨਾਂ ਨੂੰ ਹੁੰਦਾ ਕਿ ਅਸੀਂ ਸਾਡੀ ਅਖਬਾਰ ਵੱਧ ਤੋਂ ਵੱਧ ਪੜ੍ਹੀ ਜਾਵੇ, ਇਹੋ ਜਿਹੇ ਸ਼ੋਅ 'ਚ ਛੱਡੇ ਜਾਂਦੇ ਆ। ਖੈਰ, ਆਪਾਂ ਹੁਣ ਉਹਨਾਂ ਨੂੰ ਅੱਗੇ ਤੋਰਦੇ ਹਾਂ। ਦੇਖਦੇ ਹਾਂ ਕਿ ਬਰਤਾਨੀਆ ਦੇ ਵਿੱਚ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਵਿੱਚ ਕਾਫੀ ਗਰਮੀ ਹੋਈ ਇੱਥੇ। ਇਹ 2-3 ਦਿਨ ਤਾਂ ਬਹੁਤ ਗਰਮੀ ਜ਼ਿਆਦਾ ਰਹੀ, ਤੇ ਨਾਲ ਦੀ ਨਾਲ ਦੂਜੇ ਪਾਸੇ ਦੇ ਗ੍ਰੀਸ ਅਤੇ ਹਾਂਗਕਾਂਗ ਦੇ ਵਿੱਚ ਹੜ੍ਹਾਂ ਦੀ ਮਾਰ ਥੱਲੇ ਜਿਹੜੀ ਦੁਨੀਆ ਹੈ ਉਹ ਆਈ ਹੋਈ ਹੈ, ਘਰਾਂ ਵਿੱਚ ਪਾਣੀ ਵੜ ਗਿਆ ਹੈ। ਤੇ ਦੂਜੇ ਪਾਸੇ ਇੱਕ ਹੋਰ ਜਿਹੜੀ ਖਤਰਨਾਕ ਸਾਨੂੰ ਖਬਰ ਮਿਲੀ ਹੈ ਬਲਦੇਵ ਜੀ, ਬੜੀ ਕਿ ਦਿਲ ਦਹਿਲਾਉਣ ਵਾਲੀ ਖਬਰ ਹੈਗੀ ਹੈ ਕਿ ਜੋ ਹੁਣੇ ਇੱਕ ਮੋਰੋਕੋ ਦੇ ਵਿੱਚ ਭੂਚਾਲ ਆਇਆ ਹੈ, ਉਹਦੇ ਵਿੱਚ ਬੜੀ ਤਰਾਸਦਿਕ ਖਬਰਾਂ ਮਿਲੀਆਂ ਨੇ। ਉਹਨਾਂ ਦੇ ਬਾਰੇ ਤੁਸੀਂ ਕੀ ਜਾਣਕਾਰੀ, ਕੀ ਸਾਂਝੀ ਕਰਨੀ ਚਾਹੁੰਦੇ ਸਾਡੇ ਨਾਲ? ਦੇਖੋ ਜੀ, ਜਿਹੜੀ ਤਾਂ ਪਹਿਲੀ ਤੁਸੀਂ ਮੌਸਮ ਦੀ ਗੱਲ ਕੀਤੀ ਹੈ ਕਿ ਬੜਾ ਚੰਗਾ ਲੱਗਾ ਕਿ ਪਿਛਲੇ ਮੇਰਾ ਖਿਆਲ ਇੱਕ ਹਫ਼ਤਾ ਹੋ ਗਿਆ ਕਿ ਇੱਥੇ ਕਾਫੀ ਗਰਮੀ ਪੈ ਰਹੀ ਹੈਗੀ ਆ, ਕਿ ਇਹੋ ਜਿਹੀ ਗਰਮੀ ਕਦੇ ਆਪਾਂ ਇੱਥੇ ਦੇਖੀ ਨਹੀਂ ਸੀ। ਇੰਨੇ ਚਿਰਾਂ ਤੋਂ ਆਪਾਂ ਇਸ ਮੁਲਕ ਦੇ ਵਿੱਚ ਰਹਿ ਰਹੇ ਹੈਗੇ ਆ। ਤੇ ਅੱਛਾ, ਉਹਨੂੰ ਗਲੋਬਲ ਵਾਰਮਿੰਗ ਵੀ ਕਿਹਾ ਜਾਂਦਾ ਹੈਗਾ ਕਿ ਬਈ ਕਿਉਂਕਿ ਜਿਹੜੀਆਂ ਪੈਟਰੋਲ ਵਗੈਰਾ ਹੈਗਾ ਆ, ਜਾਂ ਜੋ ਵੀ ਆਦਮੀ ਦੀਆਂ ਸਰਗਰਮੀਆਂ ਹੈਗੀਆਂ ਇਸ ਧਰਤੀ ਤੇ, ਉਹਦੇ ਕਰਕੇ ਇਹ ਜਿਹੜੀ ਵਾਰਮਿੰਗ ਆ ਜਾਂ ਮੌਸਮ ਦੀ ਤਬਦੀਲੀ ਆ, ਉਹ ਇਸ ਕਰਕੇ ਆ ਰਹੀ ਹੈਗੀ ਆ। ਲੇਕਿਨ ਉਸ ਨੂੰ ਇੱਕ ਪਾਸੇ ਰੱਖਦੇ ਹੋਏ ਬੜਾ ਚੰਗਾ ਲੱਗਾ ਕਿ ਬਈ ਇੱਕ ਹਫ਼ਤਾ ਵਾਹਵਾ ਗਰਮੀ, ਇੱਥੋਂ ਤੱਕ ਕਿ ਸਾਰੀ ਰਾਤ ਪੱਖੇ ਚੱਲਦੇ ਰਹੇ। ਤੇ ਦੂਜੀ ਗੱਲ ਹੈਗੀ ਆ ਕਿ ਬਈ ਜਿਹੜਾ ਤੁਸੀਂ ਮੋਰੋਕੋ ਦੇ ਜਿਹੜੇ ਭੂਚਾਲ ਦੀ ਗੱਲ ਕੀਤੀ ਹੈਗੀ ਆ, ਕਿ ਉਹ ਐਤਵਾਰ ਨੂੰ ਕਹਿੰਦੇ ਭੂਚਾਲ ਆਇਆ ਸੀਗਾ। ਪਹਿਲੇ ਦਿਨ ਤਾਂ ਇੰਨਾ ਹੀ ਸੀਗਾ ਜੋ ਕਿ ਆਮ ਹੁੰਦਾ ਹੀ ਆ, ਕਿ ਬਈ ਕੁਝ ਇੱਕ ਮੌਤਾਂ ਹੋਈਆਂ ਸੀਗੀਆਂ ਕਿ ਲੱਗਦਾ ਸੀ ਕਿ ਸ਼ਾਇਦ ਇੰਨਾ ਸੀਰੀਅਸ ਭੂਚਾਲ ਨਹੀਂ ਹੈਗਾ। ਲੇਕਿਨ ਹੌਲੀ ਹੌਲੀ ਖਬਰਾਂ ਤੋਂ ਪਤਾ ਇਹੀ ਲੱਗਾ ਕਿ ਬਈ ਬਹੁਤ ਹੀ ਭਿਆਨਕ ਭੂਚਾਲ ਸੀ ਇਹ, ਜਿਹਦਾ ਕਿ ਆਪਾਂ ਗਲੋਬਲ ਵਾਰਮਿੰਗ ਦੇ ਨਾਲ ਜਾਂ ਮੌਸਮ ਨਾਲ ਕੋਈ ਇਹਦਾ ਸੰਬੰਧ ਨਹੀਂ ਹੈਗਾ। ਤੇ ਬਹੁਤ ਇੱਕ ਮਹਾ ਸਦਮਾ ਹੈਗਾ ਕਿ ਹੁਣ ਤੱਕ ਇਹ ਪਤਾ ਲੱਗਾ ਕਿ ਬਈ ਲਗਭਗ 2000 ਦੇ ਕਰੀਬ ਮੌਤਾਂ ਉੱਥੇ ਹੋ ਚੁੱਕੀਆਂ ਇਸ ਭੂਚਾਲ ਦੇ ਨਾਲ। ਔਰ ਤੁਹਾਨੂੰ ਪਤਾ ਹੀ ਹੈ ਕਿ ਬਈ ਇਹ ਭੂਚਾਲ ਸਾਰੀ ਦੁਨੀਆ ਤੇ ਅਕਸਰ ਆਉਂਦੇ ਹੀ ਰਹਿੰਦੇ। ਪਿੱਛੇ ਜੇ ਤੁਹਾਨੂੰ ਪਤਾ ਕਿ ਟਰਕੀ ਦੇ ਵਿੱਚ ਹੋਇਆ ਸੀ, ਉੱਥੇ ਤਾਂ ਬਹੁਤ ਨੁਕਸਾਨ ਹੋਇਆ ਸੀ। ਸੋ ਇਹ ਜਿਹੜੇ ਕੁਦਰਤ ਦੇ ਕਰੋਪੀਆਂ ਹੈਗੀਆਂ, ਇਹ ਸਮੇਂ-ਸਮੇਂ ਆਉਂਦੀਆਂ ਹੀ ਰਹਿੰਦੀਆਂ। ਬਹੁਤ ਸਦਮਾ ਆ ਮੋਰੋਕੋ ਦੇ ਲੋਕਾਂ ਦਾ, ਮੈਂ ਤਾਂ ਕਹੂੰਗਾ ਕਿ ਬਈ ਇਸ ਭੂਚਾਲ ਨੂੰ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਪਰ ਕੁਦਰਤ ਦੇ ਜੋ ਕੰਮ ਕਰਨੇ ਹੈਗੇ ਆ, ਉਹਨਾਂ ਨੂੰ ਕੋਈ ਨਹੀਂ ਰੋਕਿਆ ਜਾ ਸਕਦਾ। ਤੇ ਸਾਡੀ ਜਿਹੜੀ ਆ ਹਮਦਰਦੀ ਉਹਨਾਂ ਲੋਕਾਂ ਦੇ ਨਾਲ ਸਦਾ ਹੀ ਉਹਨਾਂ ਦੇ ਨਾਲ ਹੈਗੀ ਆ। ਹਾਂਜੀ, ਬਿਲਕੁਲ ਜੀ, ਅਸੀਂ ਉਹਨਾਂ ਨੂੰ ਇਹੀ ਕੰਡੋਲੈਂਸਿਸ ਕਹਿੰਦੇ ਹਾਂ, ਭੇਜ ਸਕਦੇ, ਹਮਦਰਦੀ ਭੇਜ ਸਕਦੇ ਹਾਂ ਕਿ ਇਸ ਵੇਲੇ ਲੋਕ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਹੜੇ ਉਹ ਘਰਾਂ ਦੇ ਢੇਰਾਂ ਥੱਲੇ ਦੱਬੇ ਗਏ ਨੇ, ਤੇ ਉਹਨਾਂ ਦੇ ਵਾਸਤੇ ਇਹੀ ਆ ਕਿ ਦੁਨੀਆ ਦੀਆਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਕੌਮਾਂ ਨੇ ਉੱਥੇ ਪਹੁੰਚ ਕੇ ਉਹਨਾਂ ਨੂੰ ਰਾਹਤ ਦੇ ਜਿਹੜੇ ਕਾਰਜ ਆ ਉਹ ਉਹਨਾਂ ਦੀ ਮੁਹੱਈਆ ਕਰ ਰਹੇ ਨੇ, ਔਰ ਜਿਹੜੇ ਬਚਾਅ ਦੇ ਕਾਰਨ ਨੇ ਉਹ ਹਲੇ ਵੀ ਜਾਰੀ ਨੇ। ਤੇ ਇੱਕ ਅੰਦਾਜ਼ੇ ਦੇ ਮੁਤਾਬਕ 2500 ਤੋਂ ਜ਼ਿਆਦਾ ਜਿਹੜੀ ਗਿਣਤੀ ਹੋ ਚੁੱਕੀ ਹੈ ਮਰਨ ਵਾਲਿਆਂ ਦੀ। ਪਰ ਹਲੇ ਇਹ ਜਿਹੜਾ ਅੰਕੜੇ ਨੇ ਇਹ ਅੰਤਮ ਅੰਕੜੇ ਨਹੀਂ ਹੈਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਜਾਣਕਾਰੀ ਮਿਲੇਗੀ, ਉਹ ਤੁਹਾਡਾ ਅਸੀਂ ਸਾਂਝੀ ਕਰਾਂਗੇ। ਤੇ ਨਾਲ ਦੀ ਨਾਲ ਬਲਦੇਵ ਜੀ ਆਪਾਂ ਵਧਾਂਗੇ। ਹੁਣ ਅਸੀਂ ਦੇਖਦੇ ਹਾਂ ਕਿ ਸਾਡੀ ਸੁਰ ਤੋਂ ਪਹਿਲਾਂ ਦੀ ਜੀ ਗੱਲ ਕਹਿ ਦਈਏ ਜਾਂ ਸੁਰ ਦੇ ਦੌਰਾਨ ਦੀ ਗੱਲ ਕਰ ਦਈਏ ਕਿ ਰੂਸ ਅਤੇ ਅਮਰੀਕਾ ਦੀ ਜਿਹੜੀ ਠੰਡੀ ਜੰਗ ਬੜੀ ਮਸ਼ਹੂਰ ਹੋਈ ਸੀ, ਤੇ ਹੁਣ ਇੱਕ ਨਵੀਂ ਜਿਹੜੀ ਸਥਿਤੀ ਪੈਦਾ ਹੋ ਗਈ ਹੈ, ਜਿਹਦੇ ਬਾਰੇ ਆਪਾਂ ਪਿਛਲੇ ਦਿਨਾਂ ਵਿੱਚ ਗੱਲਬਾਤ ਵੀ ਕਰਦੇ ਆ ਰਹੇ ਹਾਂ ਕਿ ਬ੍ਰਿਕਸ ਨਾਂ ਦੀ ਜਿਹੜੀ ਜਥੇਬੰਦੀ ਹੈ, ਜਿਹਦੇ ਵਿੱਚ 5 ਵੱਡੇ ਮੁਲਕ ਸ਼ਾਮਲ ਨੇ, ਤੇ ਉਹ ਡਾਲਰ ਨੂੰ ਇਸ ਵੇਲੇ ਚੁਣੌਤੀ ਦੇਣ ਵਾਸਤੇ ਉਹਨਾਂ ਨੇ ਕਮਰ ਕੱਸੇ ਕੀਤੇ ਹੋਏ ਨੇ। ਤੇ ਹੁਣ ਇੱਕ ਉੜਦੀ ਖਬਰ ਆਈ ਹੈ ਕਿ ਜੋ ਬਾਈਡਨ, ਅਸੀਂ ਜਿਹੜੀ G20 ਦੀ ਗੱਲ ਕਰਾਂਗੇ, ਜੋ ਬਾਈਡਨ ਪਿਛਲੇ ਦਿਨਾਂ ਦੇ ਵਿੱਚ ਵੀਅਤਨਾਮ ਗਏ ਸੀਗੇ, ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਚੀਨ ਦਾ ਉੱਥੇ ਪ੍ਰਭਾਵ ਵੱਧਦਾ ਜਾ ਰਿਹਾ ਹੈ। ਤੇ ਨਾਲ ਦੀ ਨਾਲ ਹੁਣ ਜਿਹੜੀਆਂ
ਗਤੀਵਿਧੀਆਂ ਨੇ, ਸੰਸਾਰ ਦੀਆਂ ਜਿਹੜੀਆਂ ਰਾਜਨੀਤਿਕ ਗਤੀਵਿਧੀਆਂ ਨੇ, ਉਹਨਾਂ ਨੂੰ ਇੱਕ ਇਸ ਤਰ੍ਹਾਂ ਦੇਖਦੇ ਆ ਕਿ ਹੁਣ ਚੀਨ ਨੇ ਜਾਂ ਅਮਰੀਕਾ ਨੇ ਚੀਨ ਦੇ ਨਾਲ ਵੀ ਇਹੋ ਜਿਹੜੀ ਜੰਗ, ਅੰਦਰੂਨੀ ਜੰਗ ਸ਼ੁਰੂ ਕਰ ਲਈ ਆ, ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਤੀਜੇ ਆ ਬੜੇ ਗੰਭੀਰ ਹੋ ਸਕਦੇ ਆ। ਤੁਸੀਂ ਇਸ ਸਾਰੀ ਘਟਨਾਕ੍ਰਮ ਨੂੰ ਕਿੱਦਾਂ ਲੈਂਦੇ ਆ ਬਲਦੇਵ ਜੀ? ਚੰਦਰਪਾਲ ਜੀ, ਦੇਖੋ ਦੁਨੀਆ ਤੇ ਜਿਹੜੀ ਇਹਨੂੰ ਠੰਡੀ ਜੰਗ ਕਹਿ ਲਓ ਜਾਂ ਇਹਨੂੰ ਗਰਮ ਜੰਗ ਕਹਿ ਲਓ, ਕਿ ਉਹਦੇ ਬਾਰੇ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ। ਔਰ ਜਿਹੜੀ ਤਾਕਤ ਹੈਗੀ ਹੈ, ਦੁਨੀਆ ਦੀ ਤਾਕਤ ਜਿਹੜੀ ਆ ਉਹ ਸ਼ਿਫਟ ਹੁੰਦੀ ਰਹਿੰਦੀ ਆ। ਤੁਹਾਨੂੰ ਪਤਾ ਕਿ ਵੀ ਪਿਛਲੇ 50 ਸਾਲ ਤੋਂ ਜਿਹੜੇ ਪੱਛਮ ਦੇ ਦੇਸ਼ ਹੈਗੇ ਆ, ਬ੍ਰਿਟਨ ਹੋਇਆ, ਫਰਾਂਸ ਹੋਇਆ, ਜਰਮਨੀ ਹੋਇਆ, ਅਮਰੀਕਾ ਹੋਇਆ, ਇਹਨਾਂ ਦਾ ਬੋਲਬਾਲਾ ਸੀ ਸਾਰੀ ਦੁਨੀਆ ਦੇ ਉੱਤੇ। ਔਰ ਜਿਹੜਾ ਡਾਲਰ ਹੈਗਾ ਕਿ ਉਹਦਾ ਹੀ ਰਾਜ ਚੱਲਦਾ ਸੀਗਾ। ਔਰ ਅਮਰੀਕਾ ਵਾਲੇ, ਤੁਹਾਨੂੰ ਪਤਾ ਹੈ ਕਿ ਬਈ ਜਦੋਂ ਵੀ ਜੀ ਚਾਹੁੰਦਾ ਸੀ ਕਿ ਜੇਕਰ ਕੋਈ ਵੀ ਮੁਲਕ ਇਹਨਾਂ ਦੇ ਵਿਰੁੱਧ ਜਾਂਦਾ ਸੀ ਤਾਂ ਉੱਥੇ ਮਿਲਟਰੀ ਆਪਣੀ ਭੇਜਣ ਨੂੰ ਕੋਈ ਵੀ ਹਿਚਕਚਾਉਂਦੇ ਨਹੀਂ ਸੀ। ਜਿਸ ਦੀ ਮਿਸਾਲ ਕਿ ਇਹ ਇਰਾਕ ਹੈਗਾ, ਜਿੱਥੇ ਕਿ ਕਾਫੀ ਲੜਾਈ ਹੋਈ ਸੀ ਔਰ ਅਮਰੀਕਾ ਦੀਆਂ ਫੌਜਾਂ ਜਿਹੜੀਆਂ ਸੀਗੀਆਂ 20 ਸਾਲ ਉੱਥੇ ਬੈਠੀਆਂ ਰਹੀਆਂ ਹੈਗੀਆਂ। ਤੇ ਹੁਣ ਕਿਉਂਕਿ ਤੁਹਾਨੂੰ ਪਤਾ ਹੈ ਕਿ ਚੀਨ ਨੇ ਬਹੁਤ ਤਰੱਕੀ ਕੀਤੀ ਹੈਗੀ ਆ ਕੁਝ ਇੱਕ ਦਹਾਕਿਆਂ ਤੋਂ, ਤੇ ਹੁਣ ਚੀਨ ਵਾਲੇ ਜਿਹੜੇ ਹੈਗੇ ਆ ਉਹ ਕਿਉਂਕਿ ਕਾਫੀ ਤਾਕਤਵਰ ਇੱਕ ਮੁਲਕ ਬਣ ਗਿਆ ਹੈਗਾ, ਉਹ ਇਹਨਾਂ ਪੱਛਮ ਦੇ ਦੇਸ਼ਾਂ ਨੂੰ ਚੁਣੌਤੀ ਦੇ ਰਹੇ ਹੈਗੇ ਆ, ਜੋ ਕਿ ਅਮਰੀਕਾ ਵਰਗੇ ਜਾਂ ਬ੍ਰਿਟਨ ਵਰਗੇ ਦੇਸ਼ਾਂ ਨੂੰ ਪਸੰਦ ਨਹੀਂ ਹੈਗਾ ਕਿ ਉਹਨਾਂ ਦੀ ਜਿਹੜੀ ਡੋਮੀਨੇਸ਼ਨ ਹੈਗੀ ਆ ਉਹ ਇਹਨਾਂ ਨੂੰ ਪਸੰਦ ਨਹੀਂ ਆ ਰਹੀ। ਤੇ ਇਸੇ ਕਰਕੇ ਉਹ ਜਿਹੜੀ ਠੰਡੀ ਜੰਗ ਆ ਉਹ ਵਪਾਰਕ ਜੰਗ ਦੇ ਰੂਪ ਵਿੱਚ ਸਾਹਮਣੇ ਆ ਰਹੀ ਹੈਗੀ ਆ। ਤੁਹਾਨੂੰ ਪਤਾ ਹੈ ਕਿ ਬਈ ਮੈਨੂਫੈਕਚਰਿੰਗ ਦੇ ਵਿੱਚ ਚੀਨ ਨੇ ਬਹੁਤ ਤਰੱਕੀ ਕੀਤੀ ਆ, ਔਰ ਬਾਹਰਲੇ ਮੁਲਕਾਂ ਦੇ ਵਿੱਚ, ਆਪਣੇ ਯੂਰਪ ਦੇ ਵਿੱਚ ਵੀ ਚੀਨ ਤੋਂ ਬਣਿਆ ਸਮਾਨ ਬਹੁਤ ਭਾਰੀ ਮਾਤਰਾ ਦੇ ਵਿੱਚ ਇੱਥੇ ਆ ਰਿਹਾ, ਵਰਤਿਆ ਜਾ ਰਿਹਾ ਹੈਗਾ। ਜਿਹੜੇ ਮੋਬਾਈਲ ਫੋਨ ਹੈਗੇ ਜਾਂ ਲੈਪਟਾਪ ਹੈਗੇ ਜਾਂ ਹੋਰ ਵੀ ਮਸ਼ੀਨਰੀ ਜੋ ਵੀ ਹੈਗੀ ਆ ਉਹ ਇੱਥੇ ਵਰਤੀ ਜਾਂਦੀ ਆ, ਚੀਨ ਤੋਂ ਬਣ ਕੇ ਆਉਂਦੀ ਹੈਗੀ ਆ। ਇਹਦੇ ਤੋਂ ਜਿਹੜੇ ਪੱਛਮ ਦੇ ਮੁਲਕ ਹੈਗੇ ਉਹਨਾਂ ਨੂੰ ਫਿਕਰ ਵੀ ਹੋ ਗਿਆ ਹੈਗਾ ਕਿ ਕੀ ਅਸੀਂ ਬਹੁਤ ਜ਼ਿਆਦਾ ਚੀਨ ਦੇ ਉੱਤੇ ਨਿਰਭਰ ਹੋ ਰਹੇ ਹਾਂ, ਕਿਉਂਕਿ ਜੇਕਰ ਉਹ ਚੀਨ ਵਾਲੇ ਸਾਨੂੰ ਉਹ ਸਮਾਨ ਦੇਣੋਂ ਬੰਦ ਕਰ ਦੇਣ ਤਾਂ ਸਾਨੂੰ ਜਿਹੜੀ ਸਪਲਾਈ ਹੈਗੀ ਆ ਉਹ ਬੰਦ ਵੀ ਹੋ ਸਕਦੀ ਆ। ਉਹਦੇ ਨਾਲ ਇਹਨਾਂ ਮੁਲਕਾਂ ਦਾ ਜਿਹੜਾ ਹੈਗਾ ਅਰਥਚਾਰਾ ਉਹ ਬੜੀ ਭਿਆਨਕ ਦਸ਼ਾ ਦੇ ਵਿੱਚ ਜਾ ਸਕਦਾ ਹੈ। ਇਸ ਲਈ ਇਹਨਾਂ ਮੁਲਕਾਂ ਨੇ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਪਹਿਲਾਂ ਇਹ ਭਾਰਤ ਨੂੰ ਕਹਿ ਰਹੇ ਸੀ ਕਿ ਜਿਹੜਾ ਮੈਨੂਫੈਕਚਰਿੰਗ ਦਾ ਕੰਮ ਹੈ ਉਹ ਭਾਰਤ ਵਿੱਚ ਸ਼ੁਰੂ ਹੋ ਜਾਏਗਾ, ਤੇ ਹੁਣ ਜਿਹੜਾ ਆ ਵੀਅਤਨਾਮ ਜਾਂ ਚੀਨ ਦੇ ਆਲੇ ਦੁਆਲੇ ਦੇ ਜਿਹੜੇ ਮੁਲਕ ਹੈਗੇ ਆ ਉਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਹੈਗੇ ਆ ਕਿ ਬਈ ਤੁਸੀਂ ਮੈਨੂਫੈਕਚਰਿੰਗ ਸ਼ੁਰੂ ਕਰੋ ਤੇ ਅਸੀਂ ਤੁਹਾਡੇ ਕੋਲੋਂ ਇੰਪੋਰਟ ਕਰਿਆ ਕਰਾਂਗੇ, ਨਾ ਕਿ ਅਸੀਂ ਚੀਨ ਦੇ। ਸੋ ਇਹ ਜਿਹੜੀ ਜੰਗ ਹੈਗੀ ਆ ਡਾਲਰ ਨੂੰ ਇੱਕ ਪਾਸੇ ਕਰਨ ਦੇ ਲਈ, ਜਿਹੜੇ ਤੁਹਾਨੂੰ ਪਤਾ ਤੁਸੀਂ ਮੈਂਸ਼ਨ ਕੀਤਾ ਬ੍ਰਿਕਸ ਦਾ ਵੀ ਮੈਂਸ਼ਨ ਕੀਤਾ, ਉਹਨਾਂ ਨੂੰ ਕਾਫੀ ਕਾਮਯਾਬੀ ਮਿਲ ਰਹੀ ਹੈਗੀ ਆ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਠੰਡੀਆਂ ਜਾਂ ਗਰਮ ਜੰਗਾਂ ਹੈਗੀਆਂ ਦੁਨੀਆ ਤੇ ਚੱਲਦੀਆਂ ਰਹਿੰਦੀਆਂ, ਜਿਸ ਤਰ੍ਹਾਂ ਕਿ ਇਸ ਵੇਲੇ ਰੂਸ ਤੇ ਯੂਕਰੇਨ ਦੀ ਚੱਲ ਰਹੀ ਹੈਗੀ ਆ। ਇਹ ਜਿਹੜਾ ਪਾੜਾ ਹੈਗਾ ਨੇਟੋ ਦੇ ਵਿਰੁੱਧ ਜਿਹੜੇ ਮੁਲਕ ਹੈਗੇ ਆ ਈਸਟਰਨ ਯੂਰਪ ਦੇ, ਉਹ ਜਿਹੜੇ ਆ ਕਿ ਇਹ ਜਿਹੜੀ ਕਸ਼ਮਕਸ਼ ਆ ਸਦਾ ਚੱਲਦੀ ਰਹਿੰਦੀ ਆ, ਤੇ ਇਹ ਕਸ਼ਮਕਸ਼ ਕਦੇ ਨਾ ਕਦੇ ਗਰਮ ਜੰਗ ਦੇ ਵਿੱਚ, ਜਿਸ ਤਰ੍ਹਾਂ ਕਿ ਰੂਸ ਤੇ ਯੂਕਰੇਨ ਦੀ ਇਸ ਵੇਲੇ ਚੱਲ ਰਹੀ ਹੈਗੀ, ਉਹਦੇ ਵਿੱਚ ਬਦਲ ਜਾਂਦੀ ਆ। ਤੇ ਦੇਖੀਏ ਕਿ ਅੱਗੇ ਜਾ ਕੇ ਇਹ ਜਿਹੜੇ ਕਸ਼ਮਕਸ਼ ਹੈਗੀ ਆ ਕਿਸ ਤਰ੍ਹਾਂ ਬਦਲਦੀ ਹੈਗੀ ਆ। ਹਾਂਜੀ ਬਲਦੇਵ ਜੀ, ਆਪਾਂ ਹੁਣ ਅੱਗੇ ਵਧਦੇ ਹਾਂ ਥੋੜ੍ਹਾ, ਜਿਵੇਂ ਕਿ ਅਸੀਂ ਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਇਸ ਵੇਲੇ ਜਿਹੜਾ ਕੋਵਿਡ, ਤੁਹਾਨੂੰ ਪਤਾ ਹੈ ਕਿ ਉਹਨੇ ਹਾਲੇ ਤੱਕ ਵੀ ਦੁਨੀਆ ਦਾ ਪਿੱਛਾ ਨਹੀਂ ਛੱਡਿਆ। ਬਹੁਤ ਸਾਰੀਆਂ ਖਬਰਾਂ ਸਾਨੂੰ ਵਿੱਚ ਵਿਚਾਲੇ ਆਉਂਦੀਆਂ ਰਹੀਆਂ, ਭਾਵੇਂ ਅਸੀਂ ਉਹਨਾਂ ਵੱਲ ਬਹੁਤਾ ਧਿਆਨ ਨਹੀਂ ਦੇ ਸਕੇ, ਕਿਉਂਕਿ ਹੋਰ ਜਿਹੜੀਆਂ ਖਬਰਾਂ ਬੜੀਆਂ ਜ਼ਰੂਰੀ ਤੇ ਲਾਜ਼ਮੀ ਹੁੰਦੀਆਂ ਸਨ। ਤੇ ਹੁਣ ਜਿਹੜੀ ਪਤਝੜ ਦਾ ਮੌਸਮ ਸ਼ੁਰੂ ਹੋ ਗਿਆ ਹੈ, ਤੇ ਹੁਣ ਬਰਤਾਨੀਆ ਦੇ ਵਿੱਚ ਜਿਹੜੇ ਕੋਵਿਡ ਦੇ ਜਿਹੜੇ ਟੀਕੇ ਦੇ ਜਿਹੜੇ ਰੂਲ ਆ ਥੋੜੇ ਬਹੁਤੇ ਉਹਨਾਂ ਵਿੱਚ ਉਹਨਾਂ ਦੀ ਤਬਦੀਲੀ ਕੀਤੀ ਆ। ਤੁਹਾਨੂੰ ਕੀ ਲੱਗਦਾ ਹੈ ਕਿ ਹਲੇ ਕੋਵਿਡ ਸਟਿਲ ਅਰਾਊਂਡ ਹੈਗਾ, ਜ਼ਿਆਦਾ ਡਰ ਹੈਗਾ ਆ? ਇਹਦੇ ਬਾਰੇ ਜਿਹੜਾ ਸਿਹਤ ਵਿਭਾਗ ਆ ਉਹ ਕੀ ਸੋਚ ਰਿਹਾ ਹੈਗਾ ਜਾਂ ਕਿਹੋ ਜਿਹਾ ਕਦਮ ਉਠਾ ਰਿਹਾ ਹੈਗਾ? ਬਿਲਕੁਲ ਜਿੰਦਰਪਾਲ ਜੀ, ਬਿਲਕੁਲ ਪੂਰੀ ਤਰ੍ਹਾਂ ਤਾਂ ਉਹ ਜਿਹੜਾ ਕੋਵਿਡ ਆ ਖਤਮ ਨਹੀਂ ਹੋਇਆ, ਲੇਕਿਨ ਹੈਰਾਨੀ ਵਾਲੀ ਗੱਲ ਇਹ ਹੈਗੀ ਆ ਕਿ ਜੋ ਵੀ ਵੈਕਸੀਨ ਅਲੱਗ-ਅਲੱਗ ਮੁਲਕਾਂ ਨੇ, ਭਾਰਤ ਨੇ, ਰੂਸ ਨੇ, ਚੀਨ ਨੇ ਜਾਂ ਯੂਰਪ ਵਾਲਿਆਂ ਨੇ ਬਣਾਈ ਸੀ, ਉਹਦਾ ਅਸਰ ਜਿਹੜਾ ਆ ਉਹ ਬਹੁਤ ਹੋਇਆ। ਤੁਹਾਨੂੰ ਯਾਦ ਹੋਏਗਾ ਕਿ ਜਦ ਇਹ ਕੋਵਿਡ ਦਾ ਸਿਲਸਿਲਾ ਸ਼ੁਰੂ ਹੀ ਹੋਇਆ ਸੀ ਤੇ ਹਰ ਰੋਜ਼
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੀਆਂ ਮੌਤਾਂ ਹੁੰਦੀਆਂ ਸੀਗੀਆਂ। ਔਰ ਤੁਹਾਨੂੰ ਪਤਾ ਕਿ ਆਵਾਜਾਈ ਦੇ ਸਾਧਨਾਂ 'ਤੇ ਇਹਦਾ ਕਿੰਨਾ ਬੁਰਾ ਅਸਰ ਪਿਆ ਸੀ ਕਿ ਤੁਸੀਂ ਇੱਕ ਮੁਲਕ ਤੋਂ ਦੂਸਰੇ ਮੁਲਕ 'ਤੇ ਆਸਾਨੀ ਨਾਲ ਨਹੀਂ ਸੀ ਜਾ ਸਕਦੇ। ਲੇਕਿਨ ਉਹ 1-2 ਸਾਲਾਂ ਦੇ ਵਿੱਚ ਹੀ ਉਹਦੇ 'ਤੇ ਕਾਫੀ ਕਾਬੂ ਪਾ ਲਿਆ ਸੀਗਾ ਦੁਨੀਆ ਨੇ ਰਲ ਮਿਲ ਕੇ। ਤੇ ਹੁਣ ਕਦੇ ਨਾ ਕਦੇ ਉਹ ਜਿਹੜਾ ਕੋਵਿਡ ਹੈਗਾ ਉਹ ਆਪਣਾ ਕੀ ਕਹਿੰਦੇ ਹੁੰਦੇ ਆ ਜਲਵੇ ਦਿਖਾਉਂਦਾ ਹੈਗਾ, ਲੇਕਿਨ ਇੰਨਾ ਸੀਰੀਅਸ ਨਹੀਂ ਹੈਗਾ। ਤੇ ਜਿਹੜੀ ਵੈਕਸੀਨ ਆ ਉਹ ਜਿੱਦਾਂ ਆਪਣੀ ਨੈਸ਼ਨਲ ਹੈਲਥ ਸਰਵਿਸ ਆ ਉਹਨਾਂ ਤੋਂ ਇਨਫੋਰਮੇਸ਼ਨ ਆਪਾਂ ਨੂੰ ਮਿਲਦੀ ਹੀ ਰਹਿੰਦੀ, ਚਿੱਠੀਆਂ ਆਉਂਦੀਆਂ ਰਹਿੰਦੀਆਂ ਕਿ ਬਈ ਕੀ ਤੁਹਾਨੂੰ ਹੋਰ ਟੀਕਾ ਲਵਾਉਣ ਦੀ ਜ਼ਰੂਰਤ ਹੈ ਜਾਂ ਨਹੀਂ। ਪਰ ਹਕੀਕਤ ਇਹੀ ਹੈ ਕਿ ਬਈ ਦੁਨੀਆ ਨੇ ਰਲ ਕੇ ਇਸ ਬਿਮਾਰੀ ਦੇ ਉੱਤੇ ਕਾਬੂ ਪਾ ਲਿਆ ਹੈਗਾ ਤੇ ਹੁਣ ਆਪਾਂ ਨੂੰ ਫਿਰਨ ਤੁਰਨ ਦੀ ਵੀ ਆਜ਼ਾਦੀ ਹੈਗੀ ਆ। ਤੇ ਜੇਕਰ ਆਪਣੇ ਸਰਕਾਰਾਂ ਵੱਲੋਂ ਇਹ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਸਾਨੂੰ ਹੋਰ ਟੀਕਾ ਲਵਾ ਲੈਣਾ ਚਾਹੀਦਾ ਤੇ ਉਹ ਇੱਥੋਂ ਖਾਸ ਕਰ UK ਦੇ ਵਿੱਚ ਤਾਂ ਆਪਾਂ ਇੰਤਜ਼ਾਰ ਦੇ ਵਿੱਚ ਹੈਗੇ ਆ ਕਿ ਬਈ ਕਦੋਂ ਉਹ ਆਪਾਂ ਨੂੰ ਦੱਸਣਗੇ ਕਿ ਉਹ ਹੋਰ ਟੀਕਾ ਲਵਾਉਣ ਦੀ ਕੀ ਜ਼ਰੂਰਤ ਹੈਗੀ ਆ ਜਾਂ ਨਹੀਂ ਹੈਗੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਲਦੇਵ ਜੀ। ਆਪਾਂ ਹੁਣ ਅੱਗੇ ਵਧਦੇ ਹਾਂ ਜਿਹਦੇ ਵਿੱਚ ਦਰਸ਼ਕਾਂ ਦੀ ਮੇਰੇ ਖਿਆਲ ਬਹੁਤ ਸਾਰੀ ਦਿਲਚਸਪੀ ਹੋਵੇਗੀ। ਸਾਡੇ ਖਾਸ ਤੌਰ ਤੇ ਪੰਜਾਬੀ ਦੇ ਜਿੰਨੇ ਵੀ ਸਾਡੇ ਦਰਸ਼ਕ ਨੇ ਔਰ ਦੁਨੀਆ ਭਰ ਵਿੱਚ ਜਿਹੜੇ ਵੀ ਭਾਰਤੀ ਮੂਲ ਦੇ ਦਰਸ਼ਕ ਨੇ ਉਹਨਾਂ ਦਾ ਵੀ ਇਹਦੇ ਵਿੱਚ ਕਾਫੀ ਦਿਲਚਸਪੀ ਵਧੀ ਹੋਵੇਗੀ ਕਿ ਹੁਣੇ ਜਿਹੜਾ G20 ਸਮਿਟ ਜਿਹੜਾ ਭਾਰਤ ਵਿੱਚ ਹੁਣੇ ਉਹਦੀ ਸਮਾਪਤੀ ਹੋਈ ਆ, ਉਹਦੇ ਵਿੱਚ ਇਹ ਵੀ ਦੇਖਿਆ ਗਿਆ ਹੈ ਕਿ ਜਿਹੜੀ ਦਿੱਲੀ ਵਿਖੇ ਇਹ G20 ਦੀ ਜਿਹੜੀ ਸਮਾਪਤੀ ਹੋਈ ਆ ਸਮਿਟ ਦੀ ਜਾਂ ਉੱਚ ਪੱਧਰੀ ਜਿਹੜੀ ਬੈਠਕ ਸੀ ਤੇ ਉਹਦੇ ਵਿੱਚ ਦੇਖਿਆ ਗਿਆ ਹੈ ਕਿ ਪੱਛਮੀ ਦੇਸ਼ਾਂ ਦੀ ਬਜਾਏ ਜਿਹੜਾ ਆਪਾਂ ਬ੍ਰਿਕਸ ਦੀ ਗੱਲ ਕਰਦੇ ਹੁੰਦੇ ਆ ਕਿ ਉਹਨਾਂ ਦਾ ਜ਼ਿਆਦਾ ਬੋਲਬਾਲਾ ਰਿਹਾ। ਤੁਸੀਂ ਸ਼ੁਰੂਆਤ ਦੇ ਵਿੱਚ ਕਿੱਥੋਂ ਗੱਲ ਸ਼ੁਰੂ ਕਰਨੀ ਹੈ ਕਿ ਤੁਹਾਡੇ ਖਿਆਲ ਦੇ ਵਿੱਚ ਇਹਦੇ ਟੀਚੇ ਕੀ ਸਨ, ਭਾਰਤ ਨੇ ਉਹ ਤੋਂ ਕੀ ਪ੍ਰਾਪਤੀ ਕੀਤੀ ਤੇ ਆਉਣ ਵਾਲੇ ਸਮੇਂ ਜਿਹੜੇ ਚੁਣੌਤੀਆਂ ਆਪਾਂ ਉਹਦੀ ਵੀ ਗੱਲ ਕਰਾਂਗੇ ਅੱਗੇ ਜਾ ਕੇ। ਬਲਦੇਵ ਜੀ ਤੁਸੀਂ ਆਪਣੀ ਗੱਲ ਕਿੱਥੋਂ ਸ਼ੁਰੂ ਕਰਨੀ ਚਾਹੁੰਦੇ ਆ? ਚੰਦਰਪਾਲ ਜੀ ਬਹੁਤ ਇੰਟਰਸਟਿੰਗ ਤੁਸੀਂ ਇਹ ਮੁੱਦਾ ਛੇੜਿਆ ਹੈਗਾ ਕਿ G20 ਮੁਲਕਾਂ ਦੀ ਜਿਹੜੀ ਕਾਨਫਰੰਸ ਸੀਗੀ ਇਹਨਾਂ ਮੁਲਕਾਂ ਦੇ G20 ਦਾ ਮਤਲਬ ਕਿ ਬਈ ਜਿਹੜੇ ਅਮੀਰ ਮੁਲਕ ਹੈਗੇ ਉਹਨਾਂ ਨੇ ਰਲ ਕੇ ਇਹ ਆਪਣੀ ਇੱਕ ਕਿਸਮ ਦੀ ਕਲੱਬ ਬਣਾਈ ਸੀ ਕਿ ਇਸ ਕਲੱਬ ਦੀ ਮੀਟਿੰਗ ਹਰ ਸਾਲ ਹੁੰਦੀ ਰਹਿੰਦੀ ਹੈ। ਇਸ ਸਾਲ ਦਿੱਲੀ ਦੇ ਵਿੱਚ ਹੋਈ ਹੈਗੀ ਆ, ਹੁਣੇ ਖਤਮ ਹੋਈ ਹੈ, ਤੁਹਾਨੂੰ ਪਤਾ ਹੀ ਆ। ਤੇ ਉਹਦੇ ਚੇਅਰਮੈਨ ਜਿਹੜੇ ਸੀਗੇ ਉਹ ਭਾਰਤ ਨੂੰ ਬਣਾਇਆ ਗਿਆ ਸੀਗਾ। ਤੇ ਇਸ ਕਾਨਫਰੰਸ ਤੋਂ ਪਹਿਲਾਂ ਚਰਚਾ ਇਹੀ ਹੋ ਰਹੀ ਸੀ ਕਿ ਸ਼ਾਇਦ ਇਹ ਕਾਨਫਰੰਸ ਜਿਹੜੀ ਆ ਬਹੁਤ ਬੁਰੀ ਤਰ੍ਹਾਂ ਫੇਲ ਹੋਏਗੀ, ਕਿਉਂਕਿ ਪਹਿਲੀ ਤਾਂ ਗੱਲ ਆ ਕਿ ਬਈ ਜਿਹੜਾ ਯੂਕਰੇਨ ਤੇ ਰੂਸ ਦੀ ਜਿਹੜੀ ਲੜਾਈ ਹੈਗੀ ਆ, ਤੁਹਾਨੂੰ ਪਤਾ ਕਿ ਪਿਛਲੇ ਸਾਲ ਜਿਹੜੀ ਇਹ ਕਾਨਫਰੰਸ ਜਿਹੜੀ ਸੀ ਉਹ ਬਾਲੀ ਦੇ ਵਿੱਚ ਹੋਈ ਸੀ ਔਰ ਉਹਦੇ ਵਿੱਚ ਜਿਹੜੇ ਪੱਛਮ ਦੇ ਮੁਲਕ ਸੀਗੇ ਇਹਨਾਂ ਦਾ ਬੋਲਬਾਲਾ ਸੀ ਤੇ ਇਹਨਾਂ ਨੇ ਉਹਦਾ ਜਿਹੜਾ ਆਖਰੀ ਸਟੇਟਮੈਂਟ ਦਿੱਤੀ ਜਾਂਦੀ ਹੈ ਜਦੋਂ ਕਾਨਫਰੰਸ ਖਤਮ ਹੁੰਦੀ ਆ ਉਹਦੇ ਵਿੱਚ ਇਹੀ ਕਿਹਾ ਸੀ ਕਿ ਬਈ ਜਿਹੜੇ ਰੂਸ ਨੇ ਹਮਲਾ ਕੀਤਾ ਹੈਗਾ ਜਾਂ ਦੂਜੇ ਯੂਕਰੇਨ ਦੇ ਉੱਤੇ ਉਹਦੀ ਬਹੁਤ ਨਿਖੇਧੀ ਕੀਤੀ ਸੀ। ਇਸ ਕਾਨਫਰੰਸ ਦੇ ਵਿੱਚ ਉਸੇ ਨੂੰ ਮੁੱਖ ਰੱਖ ਕੇ ਇਹ ਮੰਨਿਆ ਜਾਂਦਾ ਸੀ ਕਿ ਬਈ ਇਹ ਕਾਨਫਰੰਸ ਦੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਫੇਲ ਹੋਣ ਦੇ ਬੜੇ ਆਸਾਰ ਹੈਗੇ ਆ, ਕਿਉਂਕਿ ਆਖਰੀ ਮਿੰਟ ਤੇ ਜਿਹੜੇ ਚੀਨ ਦੇ ਰਾਸ਼ਟਰਪਤੀ ਸੀ ਉਹਨਾਂ ਨੇ ਵੀ ਇਨਕਾਰ ਕਰ ਦਿੱਤਾ ਸੀ ਕਿ ਬਈ ਉਹ ਇਸ ਕਾਨਫਰੰਸ ਦੇ ਵਿੱਚ ਸ਼ਿਰਕਤ ਨਹੀਂ ਕਰਨਗੇ। ਉਹ ਤੋਂ ਪਹਿਲਾਂ ਤੁਹਾਨੂੰ ਪਤਾ ਆ ਕਿ ਰੂਸ ਦੇ ਪ੍ਰਧਾਨ ਪੁਤਿਨ ਨੇ ਵੀ ਮੋਦੀ ਨੂੰ ਸੁਨੇਹਾ ਭੇਜ ਕੇ ਇਹ ਦੱਸ ਦਿੱਤਾ ਸੀ ਕਿ ਬਈ ਉਹ ਇਸ ਕਾਨਫਰੰਸ ਦੇ ਵਿੱਚ ਸ਼ਿਰਕਤ ਨਹੀਂ ਕਰਨਗੇ, ਇਸ ਲਈ ਕਿਉਂਕਿ ਦੋ ਮਹੱਤਵਪੂਰਨ ਜਿਹੜੇ ਮੁਲਕ ਹੈਗੇ ਆ ਜੇਕਰ ਉਹ ਉਸ ਕਾਨਫਰੰਸ ਦਾ ਹਿੱਸਾ ਨਹੀਂ ਬਣਦੇ ਤੇ ਇਹਦੇ ਫੇਲ ਹੋਣ ਦੇ ਚਾਂਸਸ ਜਿਹੜੇ ਸੀ ਬਹੁਤ ਜ਼ਿਆਦਾ ਸੀਗੇ। ਲੇਕਿਨ ਮੇਰਾ ਖਿਆਲ ਹੈ ਕਿ ਇਹਦੀ ਕਾਮਯਾਬੀ ਦਾ ਸਿਹਰਾ ਭਾਰਤ ਔਰ ਖਾਸ ਕਰ ਇਹੀ ਕਿਹਾ ਜਾਂਦਾ ਕਿ ਬਈ ਇਹਦਾ ਜਿਹੜੀ ਕਾਮਯਾਬੀ ਹੋਈ ਹੈਗੀ ਇਸ ਕਾਨਫਰੰਸ ਦੀ, ਇਹਦਾ ਜਿਹੜਾ ਸਿਹਰਾ ਆ ਉਹ ਮੋਦੀ ਦੇ ਸਿਰ ਤੇ ਜਾਂਦਾ ਹੈਗਾ ਕਿ ਉਹਨੇ ਕਿਸ ਤਰ੍ਹਾਂ ਸਾਰੇ ਮੁਲਕਾਂ ਨੂੰ ਸਾਰੇ ਦੇਸ਼ਾਂ ਨੂੰ ਇਕੱਠੇ ਕਰਕੇ ਜਿਹੜੀ ਸਟੇਟਮੈਂਟ ਦਿੱਤੀ ਗਈ ਹੈਗੀ ਆ ਆਖਰੀ ਸਟੇਟਮੈਂਟ ਉਹਦੇ ਤੇ ਪੂਰਨ ਸਹਿਮਤੀ ਜਿੰਨੇ ਵੀ ਦੇਸ਼ ਉਸ ਕਾਨਫਰੰਸ ਨੂੰ ਅਟੈਂਡ ਕਰਨ ਦਿੱਲੀ ਵਿੱਚ ਪਹੁੰਚੇ ਸੀਗੇ ਸਾਰਿਆਂ ਨੇ ਹੀ ਉਸ ਸਟੇਟਮੈਂਟ ਦੇ ਉੱਤੇ ਦਸਤਖਤ ਕੀਤੇ ਆ ਕਿ ਬਈ ਸਾਨੂੰ ਇਹ ਸਟੇਟਮੈਂਟ ਜਿਹੜੀ ਆ ਬਹੁਤ ਮਨਜ਼ੂਰ ਹੈਗੀ ਆ। ਇੱਥੋਂ ਤੱਕ ਕਿ ਰੂਸ ਨੇ ਤਾਂ ਇਹਨੂੰ ਇੱਕ ਮੀਲ ਪੱਥਰ ਦਾ ਵੀ
ਖਿਤਾਬ ਦੇ ਦਿੱਤਾ ਹੈਗਾ ਕਿ ਇਹ ਜਿਹੜੀ ਸਟੇਟਮੈਂਟ ਹੈਗੀ ਜਾਂ ਕਾਨਫਰੰਸ ਦੀ ਜਿਹੜੀ ਕਾਮਯਾਬੀ ਆ ਉਹ ਰੂਸ ਨੇ ਕਹਿ ਦਿੱਤਾ ਕਿ ਬਈ ਇੱਕ ਮੀਲ ਪੱਥਰ ਦੀ ਤਰ੍ਹਾਂ ਹੈਗੀ ਆ। ਤੇ ਇਹ ਕਿਸ ਤਰ੍ਹਾਂ ਹੋ ਗਿਆ ਕਿ ਬਈ ਇੱਕ ਦੂਸਰੇ ਦੇ ਬਹੁਤ ਵੱਡੇ ਦੁਸ਼ਮਣ ਦੇਸ਼ ਜਿਹੜੇ ਹੈਗੇ ਆ ਚੀਨ ਤੇ ਰੂਸ ਔਰ ਪੱਛਮ ਦੇ ਮੁਲਕ ਜਿਹੜੇ ਆ ਉਹ ਇੱਕ ਸਟੇਟਮੈਂਟ ਦੇ ਉੱਤੇ ਇੰਨਾ ਕਿਉਂ ਸਹਿਮਤ ਹੋਏ ਹੈਗੇ ਆ। ਉਹ ਜਿਹੜੀ ਕਿ ਕਿਹਾ ਜਾ ਰਿਹਾ ਕਿ ਭਾਰਤ ਦੀ ਜਿਹੜੀ ਡਿਪਲੋਮੇਸੀ ਹੈਗੀ ਆ, ਜਿਸ ਤਰ੍ਹਾਂ ਭਾਰਤ ਦਾ ਤੁਹਾਨੂੰ ਪਤਾ ਹੀ ਹੈ ਕਿ ਬਈ ਇਹਨਾਂ ਦਾ ਹਰ ਵੇਲੇ ਇਹੀ ਮਨੋਰਥ ਰਿਹਾ ਹੈਗਾ ਕਿ ਜੋ ਵੀ ਮਸਲੇ ਹੈਗੇ ਆ ਜਾਂ ਕੋਈ ਲੜਾਈ ਹੈਗੀ ਆ ਉਹਨੂੰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸੁਲਝਾਇਆ ਜਾਵੇ। ਔਰ ਸਾਰਿਆਂ ਨੇ ਹੀ ਇਸ ਸਟੇਟਮੈਂਟ ਦੀ ਜਿਹੜੀ ਆਖਰੀ ਸਟੇਟਮੈਂਟ ਹੈਗੀ ਆ ਉਹਦੀ ਤਾਰੀਫ ਕੀਤੀ ਹੈਗੀ ਆ, ਜੋ ਕਿ ਆਪਾਂ ਇਹੀ ਬਾਰ-ਬਾਰ ਕਹਿ ਸਕਦੇ ਹਾਂ ਕਿ ਬਈ ਇਹਦੇ ਵਿੱਚ ਮੋਦੀ ਦੇ ਸਿਰ ਤੇ ਜਾਂ ਭਾਰਤ ਦੇ ਸਿਰ ਤੇ ਇਸ ਕਾਮਯਾਬੀ ਦਾ ਸਿਹਰਾ ਆਉਂਦਾ ਮੁੜ ਕੇ। ਹਾਂਜੀ ਬਲਦੇਵ ਜੀ, ਭਾਰਤ ਕੇ ਇੰਡੀਆ ਇਹਦੀ ਇੱਕ ਬੜਾ ਕਿ ਬੋਲਬਾਲਾ ਜਾਂ ਹੱਲਾ ਗੁੱਲਾ ਰਿਹਾ, ਹਲੇ ਵੀ ਚੱਲ ਰਿਹਾ ਹੈਗਾ ਕਿ ਤੁਸੀਂ ਇਹਦੇ ਬਾਰੇ ਇਹ ਕੀ ਕਹਿਣਾ ਚਾਹੁੰਦੇ ਆ ਕਿ ਇਹਦੇ ਵਿੱਚ ਮੋਦੀ ਨੇ ਕਿਹੋ ਜਿਹਾ ਪੈਂਤਰਾ ਬਦਲਿਆ। ਪਰ ਦੂਜੇ ਪਾਸੇ ਇਹ ਵੀ ਦੇਖਦੇ ਆ ਕਿ ਮੋਦੀ ਜਾਂ ਭਾਰਤ ਦੀ ਸਰਕਾਰ ਨੇ ਇਸ ਵੇਲੇ ਬੜਾ ਇੱਕ ਡਿਪਲੋਮੈਟਿਕ ਰੋਲ ਕਿਰਦਾਰ ਨਿਭਾਇਆ ਹੈ। ਤੁਸੀਂ ਇਹ ਸਾਰੀ ਘਟਨਾ ਦੇ ਪਿੱਛੇ ਕੀ ਦੇਖਦੇ ਆ ਕਿ ਜਿਹੜਾ ਇੰਡੀਆ ਤੇ ਭਾਰਤ ਦੇ ਵਿੱਚ ਇੱਕ ਵਖਰੇਵਾਂ ਪੈਦਾ ਕੀਤਾ, ਕਿ ਦੂਜੇ ਪਾਸੇ ਇਹ ਵੀ ਦੇਖਦੇ ਨੇ ਜਿਹੜਾ ਵਿਰੋਧੀ ਗੱਠਜੋੜ ਹੈਗਾ ਆ ਭਾਰਤ ਦੇ ਵਿੱਚ ਇਸ ਵੇਲੇ ਉਹਨੇ ਆਪਣਾ ਨਾਮ ਇੰਡੀਆ ਰੱਖਿਆ ਹੋਇਆ ਹੈ, ਤੇ ਇਹ ਵੀ ਦੇਖਿਆ ਜਾ ਰਿਹਾ ਬਹੁਤ ਸਾਰੇ ਬੁੱਧੀਜੀਵੀਆਂ ਵੱਲੋਂ ਕਿ ਉਹਨੂੰ ਅਣਗੌਲਿਆਂ ਕਰਨ ਵਾਸਤੇ ਉਹਨਾਂ ਨੇ ਭਾਰਤ 2023 ਦਾ ਨਾਮ ਦਿੱਤਾ ਇਸ ਨੂੰ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਉਹਦਾ ਚੰਦਰਪਾਲ ਜੀ ਉਹਦਾ ਭਾਰਤ 2023 ਦਾ ਨਾਂ ਨਹੀਂ ਦਿੱਤਾ, ਉਹਨਾਂ ਨੇ ਇਹਨੂੰ ਇੰਡੀਆ ਕਿਹਾ। ਉਹ ਜਿੱਦਾਂ ਜਿਹੜੇ ਇਨੀਸ਼ੀਅਲਸ ਹੈਗੇ ਨਾ INDIA, ਉਹਦੇ ਤੇ ਕੋਈ ਐਵੇਂ ਮਨ ਘੜਤ ਜੀਆਂ ਚੀਜ਼ਾਂ ਬਣਾ ਕੇ ਉਹਨਾਂ ਨੇ ਉਹ ਪਹਿਲੀ ਤਾਂ ਗੱਲ ਹੈਗੀ ਆ ਕਿ ਉਹ ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ ਉਹ ਜਿੱਦਾਂ ਕਹਿੰਦੇ ਹੁੰਦੇ ਨੇ ਕਿ ਬਈ ਜੇ ਉਹਨਾਂ ਦਾ ਸਾਂਝਾ ਦੁਸ਼ਮਣ ਹੈਗਾ ਤੇ ਉਹ ਆਪਸ ਵਿੱਚ ਹੀ ਦੋਸਤ ਬਣ ਜਾਣਗੇ। ਇਹ ਕਦੇ ਨਹੀਂ ਹੋ ਸਕਦਾ ਕਿ ਉਹ ਜਿਹੜੀਆਂ ਖਿਚੜੀ ਪਾਰਟੀਆਂ ਹੈਗੀਆਂ ਜੋ ਉਹਨਾਂ ਨੇ ਉਹ ਇੰਡੀਆ ਜਥੇਬੰਦੀ ਜੀ ਬਣਾਈ ਹੈਗੀ ਜਿਹਦਾ ਨਾਂ ਇੰਡੀਆ ਰੱਖਿਆ ਹੈਗਾ, ਉਹ ਵੀ ਅੰਗਰੇਜ਼ੀ 'ਚ ਰੱਖਿਆ ਹੈਗਾ, ਕਿ ਬਈ ਉਹ ਉਹਨਾਂ ਦੀ ਆਪਸ ਵਿੱਚ ਹੀ ਸਹਿਮਤੀ ਕਦੇ ਨਹੀਂ ਬਣ ਸਕਦੀ। ਔਰ ਜੇਕਰ ਗੱਲ ਕਰੀਏ ਕਿ ਇੰਡੀਆ ਜਿਹੜਾ ਦੇਸ਼ ਹੈਗਾ ਉਹ ਜਾਂ ਜਿਹਨੂੰ ਭਾਰਤ ਕਹਿੰਦੇ ਆ, ਇਹਦੇ ਬਾਰੇ ਜਿਹੜੀ ਵਾਦ ਵਿਵਾਦ ਆ ਉਹ ਮੇਰਾ ਖਿਆਲ ਆ ਉਹਨਾਂ ਨੇ ਮੱਲੋ ਮੱਲੀ ਜਾਣ ਬੁੱਝ ਕੇ ਖੜਾ ਕੀਤਾ ਹੈਗਾ। ਕਿਉਂਕਿ ਦੇਖੋ ਭਾਰਤ ਜਿਹੜਾ ਆ ਉਹ ਅਸੀਂ ਹਮੇਸ਼ਾ ਜੇ ਆਪਾਂ ਕਿਸੇ ਵੀ ਭਾਰਤੀ ਭਾਸ਼ਾ ਦੇ ਵਿੱਚ ਬੋਲਦੇ ਹੈਗੇ ਆ ਤੇ ਅਸੀਂ ਚਲੋ ਮੰਨ ਲੈਂਦੇ ਹਾਂ ਕਿ ਬਈ ਇੰਡੀਆ ਕਹਿ ਦਿੰਦੇ ਆ, ਲੇਕਿਨ ਭਾਰਤ ਦੇਸ਼ ਇਸ ਦੇਸ਼ ਦਾ ਨਾਂ ਜਿਹੜਾ ਉਹ ਆਮ ਵਰਤਿਆ ਜਾਂਦਾ। ਜੇਕਰ ਇਸ ਕਾਨਫਰੰਸ ਦੇ ਵਿੱਚ ਜਿਹੜੀ ਆਹ ਹੈਗੀ ਆ ਹੁਣੇ ਕਾਨਫਰੰਸ ਹੋ ਕੇ ਹਟੀ ਹੈਗੀ ਆ G20 ਦੀ, ਜੇਕਰ ਉਹਦੇ ਵਿੱਚ ਭਾਰਤ ਦੀ ਸਰਕਾਰ ਨੇ ਇਹਨੂੰ ਇੰਡੀਆ ਦੀ ਬਜਾਏ ਭਾਰਤ ਕਹਿ ਦਿੱਤਾ ਹੈਗਾ ਤੇ ਇਹਦੇ ਵਿੱਚ ਕੋਈ ਵੱਡੀ ਗੱਲ ਵੀ ਨਹੀਂ ਹੈਗੀ। ਤੇ ਇਹ ਉਹਨਾਂ ਪਾਰਟੀਆਂ ਨੇ, ਉਹਨਾਂ ਦੀ ਜਿਹੜੀ ਜਥੇਬੰਦੀ ਆ, ਉਹਨਾਂ ਨੇ ਇਹਨੂੰ ਮੁੱਦਾ ਕਿਉਂ ਬਣਾਇਆ ਹੈਗਾ, ਇਹ ਤੋਂ ਵੀ ਉਹਨਾਂ ਦਾ ਜਿਹੜਾ ਭ੍ਰਿਸ਼ਟਾਚਾਰ ਆ ਜਾਂ ਉਹਨਾਂ ਦਾ ਡਰ ਹੈਗਾ ਉਹ ਸਾਹਮਣੇ ਆਉਂਦਾ ਕਿ ਉਹ ਬੇਅਰਥ ਫਜ਼ੂਲ ਜਿਹੜੇ ਮਸਲੇ ਆ ਉਹ ਪੈਦਾ ਕਰਦੇ ਆ, ਬਜਾਏ ਇਹਦੇ ਕਿ ਭਾਰਤ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹਨਾਂ ਬਾਰੇ ਗੱਲਬਾਤ ਕਰਨ ਦੀ ਬਜਾਏ ਉਹ ਇੱਦਾਂ ਦੇ ਫਜ਼ੂਲ ਜਿਹੜੇ ਮਸਲੇ ਆ ਉਹ ਖੜੇ ਕਰਦੇ ਹੈਗੇ ਆ। ਜੇਕਰ ਇੰਡੀਆ ਦੀ ਬਜਾਏ ਇਸ ਕਾਨਫਰੰਸ ਦੇ ਵਿੱਚ ਭਾਰਤ ਕਿਹਾ ਗਿਆ ਤੇ ਉਹਦੇ ਵਿੱਚ ਕੋਈ ਵੱਡੀ ਅਚੰਭੇ ਵਾਲੀ ਗੱਲ ਨਹੀਂ ਹੈਗੀ, ਕੋਈ ਇਹ ਮੁੱਦਾ ਨਹੀਂ ਹੈਗਾ। ਭਾਰਤ ਦੇਸ਼ ਭਾਰਤ ਹੀ ਰਹੇਗਾ। ਜੇਕਰ ਅਫੀਸ਼ੀਅਲ ਲੈਵਲ ਤੇ ਭਾਰਤ ਦੀ ਸਰਕਾਰ ਨੇ ਇੰਡੀਆ ਦੀ ਬਜਾਏ ਭਾਰਤ ਨਾਮ ਵਰਤਿਆ ਹੈਗਾ, ਫਿਰ ਕੀ ਹੋ ਗਿਆ ਕਿ ਭਾਰਤ ਜਿਹੜਾ ਆ ਭਾਰਤ ਹੀ ਆ, ਤੇ ਜੇ ਵਿਦੇਸ਼ੀ ਲੋਕ ਉਸ ਮੁਲਕ ਨੂੰ ਇੰਡੀਆ ਕਹਿੰਦੇ ਹੈਗੇ ਆ ਤੇ ਉਹਦੇ ਵਿੱਚ ਵੀ ਕੋਈ ਵੱਡੀ ਮੁੱਦੇ ਵਾਲੀ ਜਾਂ ਕੋਈ ਵਾਦ ਵਿਵਾਦ ਵਾਲੀ ਗੱਲ ਇਹਦੇ ਵਿੱਚ ਮੈਨੂੰ ਤਾਂ ਕੋਈ ਨਹੀਂ ਲੱਗਦੀ। ਹਾਂਜੀ ਠੀਕ ਹੈ ਜੀ ਬਲਦੇਵ ਜੀ, ਅਸੀਂ ਇੱਥੇ ਹੀ ਆਪ ਜੀ ਤੋਂ ਆਗਿਆ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਸਾਰੀ ਜਾਣਕਾਰੀ ਆਪਾਂ ਦਿੱਤੀ ਹੈ ਤੇ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਹੋਰ ਜਾਣਕਾਰੀ ਦਿੰਦੇ ਰਵਾਂਗੇ। ਤੇ ਇੱਥੇ ਆਪ ਜੀ ਤੋਂ ਆਗਿਆ ਚਾਹੁੰਦੇ ਹਾਂ, ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ। ਪਿਆਰੇ ਦਰਸ਼ਕੋ, ਸਮਾਂ ਬੜਾ ਸਾਡੇ ਕੋਲ ਥੋੜਾ ਰਹਿ ਗਿਆ ਹੈ ਤੇ ਕੁਝ ਜਿਹੜੀਆਂ ਇੱਥੋਂ ਦੀਆਂ ਅਖਬਾਰਾਂ ਨੇ ਜਿਹੜੀਆਂ ਉਹਨਾਂ ਦੇ ਮੁੱਖ ਸੁਰਖੀਆਂ ਬਣੇ ਨੇ ਉਹਦੇ ਬਾਰੇ ਵੀ ਆਪਾਂ ਆਪ ਜੀ ਨੂੰ ਯਾਦ ਦਵਾ ਦਿੰਦੇ ਹਾਂ ਕਿ ਔਰ ਪਤਾ ਜਿਵੇਂ ਕਿ ਪਤਾ ਹੈ ਸਾਡੇ ਸਾਰੇ
ਦਰਸ਼ਕਾਂ ਨੂੰ ਜਾਂ ਸਾਰੇ ਯੂਰਪੀਅਨ ਦੇ ਵਿੱਚ ਲੋਕਾਂ ਨੂੰ ਪਤਾ ਹੈ ਕਿ ਇਸ ਵੇਲੇ ਬਹੁਤ ਸਾਰੀਆਂ ਜਿਹੜੀਆਂ ਪ੍ਰੋਪਰਟੀਜ਼ ਦੀਆਂ ਜਿਹੜੀਆਂ ਪ੍ਰਾਈਸਿਸ ਨੇ ਉਹਨਾਂ ਦੇ ਉੱਤੇ ਕਾਫੀ ਰੋਕ ਲੱਗ ਗਈ ਹੈ, ਜਾ ਕੇ ਉਹ ਜਿਹੜੀ ਮਾਰਕੀਟ ਹੈ ਬੜੀ ਸਲੋ ਹੋ ਗਈ ਆ, ਬੜੀ ਹੌਲੀ ਹੋ ਗਈ ਆ। ਤੇ ਹੁਣ ਇੱਕ ਨਵੀਂ ਜਿਹੜੀ ਆਸ ਦੀ ਕਿਰਨ ਜਾਗੀ ਆ। ਆਈ ਅਖਬਾਰ ਨੇ ਖਬਰ ਦਿੱਤੀ ਹੈ ਕਿ ਜਿਹੜੇ ਇੰਟਰਸਟ ਰੇਟ ਹੈ ਜਾਂ ਜਿਹੜੇ ਬੈਂਕਾਂ ਦੇ ਵਿਆਜ ਦਰ ਨੇ ਜਾਂ ਮੋਰਗੇਜ ਜਾਂ ਵਧਣ ਦਾ ਜਿਹੜਾ ਡਰ ਸੀ ਉਹਦੇ ਉੱਤੇ ਹੁਣ ਰੋਕ ਲੱਗ ਗਈ ਹੈ, ਤੇ ਜਿਹੜੇ ਇੰਟਰਸਟ ਰੇਟ ਹੈ ਉਹ ਵਧਣ ਦੇ ਵੱਲ ਨਹੀਂ ਵਧਣਗੇ, ਭਾਵ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਡਿੱਗ ਵੀ ਪੈਣ, ਪਰ ਹਲੇ ਦੇਖਦੇ ਆ ਕਿ ਵਧਣ ਦੇ ਚਾਂਸ ਨਹੀਂ ਹੈਗੇ, ਜਿਹਦੇ ਨਾਲ ਥੋੜਾ ਜਿਹਾ ਮੇਰੇ ਖਿਆਲ ਜਿਹੜੀ ਹਾਊਸਿੰਗ ਮਾਰਕੀਟ ਆ ਉਹਨੂੰ ਥੋੜਾ ਜਿਹਾ ਹੁਲਾਰਾ ਮਿਲੇਗਾ। ਇਹ ਇੱਕ ਪ੍ਰੈਡਿਕਸ਼ਨ ਕੀਤੀ ਜਾ ਰਹੀ ਹੈ, ਇਹ ਇੱਕ ਸੰਭਾਵਨਾ ਜਤਾਈ ਜਾ ਰਹੀ ਹੈ, ਪਰ ਹੋਣ ਵਾਲਾ ਸਮਾਂ ਹਲੇ ਦੱਸੇਗਾ ਕਿ ਬੈਂਕ ਆਫ ਇੰਗਲੈਂਡ ਦਾ ਜਿਹੜਾ ਅਸਲੀ ਇਰਾਦਾ ਉਹ ਕੀ ਹੋਵੇਗਾ। ਤੇ ਅਗਲਾ ਅਖਬਾਰ ਹੈ ਸਾਡੇ ਕੋਲ ਗਾਰਡੀਅਨ ਦੇ ਵਿੱਚ, ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਇਸ ਵੇਲੇ ਜੋ ਦੁਨੀਆ ਦੇ ਵਿੱਚ ਖਬਰਾਂ ਜਿਹੜੀਆਂ ਮੁੱਖ ਸੁਰਖੀਆਂ ਬੜੀਆਂ ਨੇ ਅਖਬਾਰਾਂ ਦੀਆਂ, ਦੁਨੀਆ ਦੀਆਂ ਅਖਬਾਰਾਂ ਦੀਆਂ, ਉਹ ਇਹੀ ਹੈ ਕਿ ਜੋ ਇਸ ਵੇਲੇ ਮੋਰੋਕੋ ਦੇ ਵਿੱਚ ਬੜਾ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਬਹੁਤ ਵੱਡਾ ਇੱਕ ਭੁਚਾਲ ਹੈ ਜਿਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਜਾਨਾਂ ਤੋਂ ਹੱਥ ਹੋ ਬੈਠੇ ਨੇ। ਉਹ ਜਿਹੜੀ ਖਬਰ ਹੈਗੀ ਹੈ, ਤੇ ਨਾਲ ਦੀ ਨਾਲ ਇੱਕ ਹੋਰ ਖਬਰ ਨਿੱਕੀ ਜਿਹੀ ਆਈ ਹੈ ਕਿ ਜਿਹੜੇ ਬਰਤਾਨੀਆ ਦੇ ਵਿੱਚ, ਭਾਵ ਕਿ ਯੂਕੇ ਦੇ ਵਿੱਚ ਜਿਹੜੇ 1,84,000 ਜਿਹੜੇ ਕੈਂਸਰ ਦੇ ਕੇਸਿਸ ਹੈਗੇ ਆ ਉਹ ਵੀ ਪ੍ਰੀਵੈਂਟੇਬਲ ਹੋ ਸਕਦੇ ਸੀ ਅਗਰ ਉਸ ਦਾ ਚੰਗੀ ਤਰ੍ਹਾਂ ਉਹਨਾਂ ਦਾ ਜਿਹੜਾ ਨਿਰੀਖਣ ਕੀਤਾ ਜਾਂਦਾ, ਜਿਹੜੀ ਸਕੈਨਿੰਗ ਹੈ ਉਹ ਚੰਗੀ ਤਰ੍ਹਾਂ ਕੀਤੀ ਜਾ ਸਕੀ। ਇੱਕ ਬਹੁਤ ਵੱਡੀ ਰਿਪੋਰਟ ਹੈ, ਇਹਦੇ ਬਾਰੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੱਲ ਕਰਾਂਗੇ। ਸੋ ਸੰਭਾਵਨਾਵਾਂ ਬਹੁਤ ਹੁੰਦੀਆਂ ਨੇ, ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਉਹ ਤੋਂ ਪਤਾ ਲੱਗਦਾ ਹੈ ਕਿ ਕਿੱਥੇ ਕਿੱਥੇ ਕਿਹੜੀਆਂ ਕਮੀਆਂ ਰਹਿ ਗਈਆਂ। ਤੇ ਇਸੇ ਦੇ ਨਾਲ ਹੀ ਫਾਈਨੈਂਸ਼ੀਅਲ ਟਾਈਮਸ ਦੀ ਵੀ ਖਬਰ ਸਾਨੂੰ ਜਿਹੜੀ ਆ ਮੋਰੋਕੋ ਦੇ ਜਿਹੜੇ ਭੁਚਾਲ ਬਾਰੇ ਦੱਸ ਰਹੀ ਹੈ, ਤੇ ਨਾਲ ਦੀ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਜਿਹੜੀ ਰਿਸ਼ੀ ਸੁਨਕ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਬੜੀ ਪੱਕੇਗੀ। ਅਸੀਂ ਉਹਦੇ ਬਾਰੇ ਵੀ ਵਿਚਾਰ ਵਟਾਂਦਰਾ ਕਰਾਂਗੇ ਕਿ ਜੋ ਚੀਨ ਹੈ ਉਹ ਜਿਹੜੇ ਅੰਦਰੂਨੀ ਮਾਮਲੇ ਹਨ ਬਰਤਾਨੀਆ ਦੇ, ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਹੈ। ਬੜੇ ਲੰਬੇ ਸਮੇਂ ਤੋਂ ਵੈਸੇ ਗੱਲ ਚੱਲ ਰਹੀ ਹੈ। ਅਸੀਂ ਇੱਕ ਕੰਪਨੀ ਜਿਹੜੀ ਚੀਨ ਦੀ ਆ ਹਵਾਈ, ਉਹਦੇ ਹਵਾਲੇ ਦੇ ਨਾਲ ਵੀ ਗੱਲ ਕੀਤੀ ਆ ਕਿ ਚੀਨ ਦੇ ਵਿੱਚ, ਭਾਵ ਕਿ ਅਮਰੀਕਾ ਦੇ ਵਿੱਚ, ਕੈਨੇਡਾ ਵਿੱਚ ਵੀ ਉਸ ਨੂੰ ਜਿਹੜਾ ਆਪਣਾ ਬਿਜ਼ਨਸ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ। ਤੇ ਜਿਹੜਾ 5G ਦਾ ਲਾਇਸੈਂਸ ਸੀਗਾ ਪਹਿਲਾਂ ਉਸ ਕੰਪਨੀ ਨੂੰ ਦੇਣਾ ਸੀ, ਪਰ ਉਹ ਵੀ ਮੇਰੇ ਖਿਆਲ ਅਮਰੀਕਾ ਦੇ ਕਹੇ ਤੇ ਉਹਨੂੰ ਨਹੀਂ ਦਿੱਤਾ ਗਿਆ। ਇਹੀ ਸ਼ੱਕ ਸੀ ਕਿ ਜਿਹੜੀ ਚੀਨ ਆ ਉਹਦੀ ਇੰਟੈਲੀਜੈਂਸੀ ਆ ਉਹ ਜਿਹੜੇ ਬਰਤਾਨੀਆ ਦੇ ਜਿਹੜੇ ਅੰਦਰੂਨੀ ਜਿਹੜੇ ਮਾਮਲੇ ਆ ਉਹਨਾਂ ਵਿੱਚੋਂ ਦਖਲਅੰਦਾਜ਼ੀ ਕਰ ਰਹੀ ਆ। ਤੇ ਅਖੀਰ ਦੇ ਉੱਤੇ ਅਸੀਂ ਗੱਲ ਕਰਦੇ ਹਾਂ, ਉਹੀ ਮੈਟਰੋ ਜਿਹੜਾ ਅਖਬਾਰ ਹੈਗਾ ਉਹਨਾਂ ਨੇ ਵੀ ਕਿਹਾ ਹੈ ਕਿ ਜਿਹੜਾ ਸਪਾਈ ਸ਼ੋਡਾਊਨ ਹੈਗਾ, ਭਾਵ ਕਿ ਜਿਹੜਾ ਇੱਕ ਹੋਰ ਪਾਰਲੀਮੈਂਟ ਦੇ ਵਿੱਚ ਇੱਕ ਰਿਸਰਚਰ, ਇੱਕ ਖੋਜੀ ਨੂੰ ਫੜਿਆ ਗਿਆ ਹੈ, ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਹ ਚੀਨ ਵਾਸਤੇ ਉਹ ਜਸੂਸੀ ਕਰ ਰਿਹਾ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਜਿਹੜੀਆਂ ਸਾਰੀਆਂ ਖਬਰਾਂ ਨੇ ਇਹਨਾਂ ਬਾਰੇ ਜਾਣਕਾਰੀ ਦੇਵਾਂਗੇ। ਅਖੀਰ ਦੇ ਵਿੱਚ ਇੱਕ ਵਾਰ ਫਿਰ ਯਾਦ ਦਵਾ ਦਈਏ ਕਿ 28 ਸਤੰਬਰ ਨੂੰ ਇਸ ਮਹੀਨੇ ਦੇ ਅਖੀਰ ਤੱਕ ਜਿਹੜਾ ਪਾਕਿਸਤਾਨ ਯਾਤਰਾ ਜਾਰੀ ਹੈ ਸਿੱਖ ਚੈਨਲ ਦੇ ਵੱਲੋਂ। ਅਗਰ ਤੁਸੀਂ ਉਹਦੇ ਵਿੱਚ ਟਿਕਟ ਬੁੱਕ ਨਹੀਂ ਕਰਾਈ ਤੇ ਤੁਸੀਂ ਜਾਣਾ ਚਾਹੁੰਦੇ ਹੋ, ਹਲੇ ਵੀ ਤੁਹਾਡੇ ਕੋਲ ਸੁਨਹਿਰੀ ਮੌਕਾ ਹੈ ਕਿ ਤੁਸੀਂ ਆਪਣੀਆਂ ਸੀਟਾਂ ਉਹਦੇ ਵਿੱਚ ਬੁੱਕ ਕਰਾ ਸਕਦੇ ਹੋ। ਸੋ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਾਨੂੰ ਸਮਾਪਤ ਕਰਨ ਦੀ ਆਗਿਆ ਦਿਓ। ਅਗਲੇ ਹਫਤੇ ਤੁਹਾਡੇ ਵਾਸਤੇ ਹੋਰ ਜਾਣਕਾਰੀ ਲੈ ਕੇ ਆਵਾਂਗੇ। ਵੀਰਵਾਰ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਅਸੀਂ ਡਾਕਟਰ ਸਾਹਿਬ ਦੇ ਨਾਲ ਮਿਲਾਵਾਂਗੇ ਤੇ ਗੱਲਾਂ ਬਾਤਾਂ ਕਰਾਂਗੇ। ਇੱਥੇ ਹੀ ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ। ਭੁੱਲ ਚੁੱਕੋ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,